ਸਤਿ ਸ਼੍ਰੀ ਅਕਾਲ ਜੀ ਪੰਜਾਬ ਹਿਮਾਚਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਜਰਮਨਜੀਤ ਸਿੰਘ ਰੰਧਾਵਾ ਅੱਜ ਸਰਹੱਦ ਪਾਰੋਂ ਸਿੱਖ ਸੰਗਤ ਲਈ ਖੁਸ਼ਖਬਰੀ ਆਈ ਕਿ ਪਾਕਿਸਤਾਨ ਸਰਕਾਰ ਅਗਲੇ ਸਾਲ ਆ ਰਹੇ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੇ ਲਈ ਸਹਿਮਤੀ ਹੋ ਗਈ ਹੈ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੀ ਪਾਕ ਫੇਰੇ ਦੌਰਾਨ ਇਸ ਲਾਂਘੇ ਦੇ ਜ਼ਿਕਰ ਤੋਂ ਬਾਅਦ ਹੁਣ ਪਾਕਿਸਤਾਨ ਤੋਂ ਆਈ ਇਸ ਖਬਰ ਦੇ ਨਾਲ ਇਸ ਸੰਬੰਧੀ ਛਿੜੀ ਚਰਚਾ ਤੋਂ ਲੱਗਦਾ ਹੈ ਕਿ ਸਿੱਖਾਂ ਦੀ ਦਹਾਕਿਆਂ ਪੁਰਾਣੀ ਮੰਗ ਜਲਦ ਪੂਰੀ ਹੋ ਸਕਦੀ ਹੈ ਪਰ ਕੀ ਇਹ ਲਾਂਘੇ ਜਿਹੜਾ ਇਹ ਲਾਂਘਾ ਇਹ ਦੋ ਗਵਾਂਢੀਆਂ ਦਰਮਿਆਨ ਮਿਠਾਸ ਭਰ ਸਕੇਗਾ ਜੋ ਸੰਨ 47 ਤੋਂ ਬਾਅਦ ਹੀ ਆਪਸ ਵਿੱਚ ਲਗਾਤਾਰ ਚਾਰ ਜੰਗਾਂ ਲੜ ਚੁੱਕੇ ਨੇ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਦੇ ਵਿੱਚ ਨਿੱਘ ਆਵੇਗਾ ਇਸੇ ਵਿਸ਼ੇ ਨੂੰ ਲੈ ਕੇ ਅੱਜ ਮੁੱਦੇ ਕੀ ਬਾਤ ਵਿੱਚ ਚਰਚਾ ਕਰ ਰਹੇ ਹਾਂ ਲਾਂਘਾ ਸਿੱਧੂ ਅਤੇ ਪਾਕਿਸਤਾਨ ਉੱਤੇ में है जो सिर्फ 4 किलोमीटर की मुसाफत पर है भारतीय साइड से उनको खोल दिया जाएगा। 7 दहाकियों तो लमकते आते 3 तो 4 किलोमीटर के पेंडे से हूँ आस की लगर से करूंबला फुटन लगिया ने। खबर सूत्रों के हवाले तो आई है कि पाकिस्तान सरकार श्री गुरु नानक देव जी के 550वें प्रकाश दिहाड़े के मद्देनजर करतारपुर का रस्ता खोलने तैयार हो गई है जिस लिए विजय की भी लोड़ नहीं। पाकिस्तान के इस कदम की जिथे कैबिनेट मंत्री नवजोत सिंह सिद्धू ने शलाघा की है उत ही धन्यवाद करते भी नहीं थक रहे। इमरान खान साहब की तरफ से ये खबरी आई है कि जितने भी स्टेक होल्डर्स हैं उनके साथ उन्होंने बातचीत करके रेंजर्स क्या बाकी सब उन्होंने बातचीत करके ये फैसला किया है बाबा नानक के 550वें जन्मदिन के ऊपर करतारपुर साहब का लांघा खोलने के लिए तैयार हैं। उधर पंजाब सरकार च मंत्री सुखजिंदर सिंह रंधावा सरू सिंह धर्मसोत समेत सूबे के तमाम सियासी दलों ने पाकिस्तान के कदम की तारीफ की है। यह रस्ता मिलता तो मेरा ख्याल है कि ये तो वड्डी कैप्टन साहब की सिद्धू साहब की होरना की साड़ी वड्डी कोई उपलब्धि नहीं हो सकती। जनाब चौधरी साहब ने यह भी कहा है कि ये पैगाम जो है ये नवजोत सिद्धू जब यहाँ आए थे इमरान खान जी की स्वेरिंग इन सेरेमनी पे उस दौरान ये एक पैगाम लेके आए थे। मैं समझता हूँ इससे एक आशा की किरण जागी है और एक बहुत ही खुशी का मकाम होगा। इट्स अ बिग न्यूज़ फॉर ऑल सिक्स पंजाबीज बल्कि सारे गुरु नानक नाम लेवा वास्ते बहुत वड्डी खुशखबरी है। अगर पाकिस्तान ने फराक दिली दिखाता तो असं सारे उन्हों का धन्यवाद करांगे। लोगों की भावनावां जुड़िया हुई हैं सवेरे जान करतारपुर साहब मत्था टेक के शाम घर आ जाए सानू भी इनिशिएटिव लेना चाहिए। ये गल सच हैगी कि इमरान खान जो प्रधानमंत्री ने पाकिस्तान दी उन्होंने कहा कि असी लांघा देने को तैयार हाँ तो मैं इस गल का स्वागत करना। सिख जगत दे लई बड़ी खुशी की गल है और साढ़े लई बहुत ज़्यादा खुशी की गल है। अज हम सिद्धू साहब किस बेस से कह रहे क्योंकि ना तो हिंदुस्तान की गवर्नमेंट वालों कोई क्लैरिफिकेशन है ना पाकिस्तान की गवर्नमेंट वालों अधिकारित तौर पर कोई क्लैरिफिकेशन। नवजोत सिंह सिद्धू अपनी गलती छुपाण वास्ते बाजवा नाल जिहड़ी उहदी दोस्ती नूं छुपाण वास्ते उन्होंने ये झूठा करतारपुर साहब की गल की थी। करतारपुर से लांघे की सिख कौम की चरौकनी मंग हुण पूरी हुंदी नजर आ रही है तो इसका हर कोई खुले दिल नाल इस्तकबाल कर रहा है। न्यू डेस्क रिपोर्ट ज़ी पंजाब। ਸਮੁੱਦੇ ਕੀ ਬਾਤ ਵਿੱਚ ਲਾਂਘਾ ਸਿੱਧੂ ਅਤੇ ਪਾਕਿਸਤਾਨ ਵਿਸ਼ੇ ਤਹਿਤ ਕੁਝ ਜੋ ਸਵਾਲ ਜਿਹੜੇ ਉੱਠ ਰਹੇ ਨੇ ਉਹ ਆਪਣੇ ਮਹਿਮਾਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਲ ਨੰਬਰ 1 ਹੈ ਕਿ ਸਿੱਖ ਸੰਗਤ ਦੀ ਸਾਲਾਂ ਪੁਰਾਣੀ ਮੰਗ ਪੂਰੀ ਹੋਣ 'ਤੇ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਗਰਮਜੋਸ਼ੀ ਆਵੇਗੀ ਨਿੱਘ ਆਵੇਗਾ। ਸਵਾਲ ਨੰਬਰ 2 ਹੈ ਕਿ ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਫੇਰੀ ਦਾ ਸਕਾਰਾਤਮਕ ਅਸਰ ਪਿਆ ਅਤੇ ਸਵਾਲ ਨੰਬਰ 3 ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਪਾਕਿਸਤਾਨ ਦੇ ਵਿੱਚ ਬਦਲੇ ਨਿਜ਼ਾਮ ਦਾ ਸੰਕੇਤ ਹੈ। ਆਖਰੀ ਸਵਾਲ ਹੈ ਕਿ ਕਰਤਾਰਪੁਰ ਦਾ ਲਾਂਘਾ ਖੁੱਲ੍ਹਣਾ ਪਾਕਿਸਤਾਨ ਦੇ ਵਿੱਚ ਬਦਲੇ ਨਿਜ਼ਾਮ ਦਾ ਸੰਕੇਤ ਹੈ ਕਿਉਂਕਿ ਨਵੀਂ ਸਰਕਾਰ ਦੇ ਵਿੱਚ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਹੀ ਨਵਜੋਤ ਸਿੰਘ ਸਿੱਧੂ ਉੱਥੇ ਗਏ ਸਨ ਤਾਂ ਉੱਥੋਂ ਹੀ ਇਹ ਜ਼ਿਕਰ ਜਿਹੜਾ ਕਿ ਛਿੜਿਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੁੱਲ੍ਹ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਦਰਸ਼ਕਾਂ ਤੋਂ ਇਸ ਮੁੱਦੇ ਕੀ ਬਾਤ ਵਿੱਚ ਸਵਾਲ ਕਰ ਰਹੇ ਹਾਂ ਅੱਜ ਦਰਸ਼ਕਾਂ ਤੋਂ ਸਵਾਲ ਹੈ
ਅਸੀਂ ਦਰਸ਼ਕਾਂ ਤੋਂ ਸਵਾਲ ਕਰ ਰਹੇ ਹਾਂ ਕਿ ਕੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੇ ਨਾਲ ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿੱਚ ਸੁਧਾਰ ਆਵੇਗਾ? ਹਾਂ ਦੇ ਲਈ ਤੁਸੀਂ ਟਾਈਪ ਕਰ ਸਕਦੇ ਹੋ ZPHH ਸਪੇਸ ਦੇ ਕੇ ਵਾਈ, ਨਾਂ ਦੇ ਲਈ ਟਾਈਪ ਕਰ ਸਕਦੇ ਹੋ ZPHH ਸਪੇਸ ਦੇ ਕਹਿਣ 'ਤੇ ਆਪਣਾ ਜਵਾਬ ਤੁਸੀਂ 5757575 'ਤੇ ਮੈਸੇਜ ਕਰਕੇ ਭੇਜ ਦਿਓ। ਕਾਲ ਕਰਕੇ ਵੀ ਜੁੜ ਸਕਦੇ ਹੋ ਤੁਸੀਂ ਬ੍ਰੇਕ ਤੋਂ ਬਾਅਦ। ਸਾਡਾ ਕਾਲ ਨੰਬਰ ਟੋਲ ਫਰੀ ਹੈ 1800-1800-3535। ਸੋ ਮੁੱਦੇ ਕੀ ਬਾਤ ਵਿੱਚ ਦਰਸ਼ਕਾਂ ਤੋਂ ਸਾਡਾ ਸਵਾਲ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੇ ਨਾਲ ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿੱਚ ਸੁਧਾਰ ਆਵੇਗਾ, ਅਤੇ ਇਹ ਪਾਕਿਸਤਾਨ ਦੇ ਵੱਲੋਂ ਜਿਹੜਾ ਇੱਕ ਕਦਮ ਚੁੱਕਿਆ ਗਿਆ, ਜੋ ਫਰਾਕ ਦਿਲੀ ਦਿਖਾਈ ਗਈ ਹੈ, ਇਹ ਕਿੰਨਾ ਗੰਭੀਰ ਹੈ? ਕਿਉਂਕਿ ਲਗਾਤਾਰ ਪੰਜਾਬ ਸਰਕਾਰ, ਖਾਸ ਤੌਰ 'ਤੇ ਕੈਪਟਨ ਅਮਰਿੰਦਰ ਸਿੰਘ ਵੀ ਕਹਿ ਚੁੱਕੇ ਨੇ ਕਿ ਉਹਨਾਂ ਨੇ ਆਪਣੇ ਪਿਛਲੇ ਕਾਰਜ ਦੌਰਾਨ ਵੀ, ਜਿਹੜਾ ਕਿ ਆਪਣੀ ਪਿਛਲੀ ਰਾਜ ਦੇ ਦੌਰਾਨ, ਸਰਕਾਰ ਦੇ ਦੌਰਾਨ ਪਾਕਿਸਤਾਨ ਦੀ ਉਸ ਸਮੇਂ ਸਰਕਾਰ ਦੇ ਨਾਲ ਵੀ ਕਈ ਵਾਰ ਗੱਲਬਾਤ ਕੀਤੀ ਸੀ, ਪਰ ਪਾਕਿਸਤਾਨ ਉਹਨਾਂ ਦਾ ਸਾਥ ਨਹੀਂ ਦਿੰਦਾ ਰਿਹਾ ਹੈ। ਪਰ ਹੁਣ ਇਸ ਵਾਰ ਕੀ ਇਹ ਪਾਕਿਸਤਾਨ ਦੇ ਵਿੱਚ ਬਦਲੇ ਨਿਜ਼ਾਮ ਦੇ ਸੰਕੇਤ ਨੇ ਕਿ ਇਸ ਵਾਰ ਜਿਹੜੇ ਕਿ ਪਾਕਿਸਤਾਨ ਦੇ ਵੱਲੋਂ ਫਰਾਕ ਦਿਲੀ ਦਿਖਾਈ ਜਾ ਰਹੀ ਹੈ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੇ ਲਈ? ਸੋ ਇਸ ਨੂੰ ਲੈ ਕੇ ਅੱਜ ਇਸ ਮੁੱਦੇ ਕੀ ਬਾਤ ਵਿੱਚ ਵਿਚਾਰ ਚਰਚਾ ਅਸੀਂ ਕਰਾਂਗੇ। ਸੋ ਕੁਝ ਸਵਾਲ ਜੋ ਮਹਿਮਾਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਕੁਝ ਮਹਿਮਾਨ ਚੰਡੀਗੜ੍ਹ ਸਟੂਡੀਓ ਜੁੜ ਚੁੱਕੇ ਨੇ, ਮਨਪ੍ਰੀਤ ਸਿੰਘ ਸਿੱਧੂ ਕਾਂਗਰਸ ਅਤੇ ਇਸ ਤੋਂ ਇਲਾਵਾ ਸਤਵੀਰ ਵਾਲੀ ਆਮ ਆਦਮੀ ਪਾਰਟੀ ਅਤੇ ਸਿੱਖ ਸਕਾਲਰ ਕੁਲਦੀਪ ਸਿੰਘ, ਅਤੇ ਹਰ ਵਾਰ ਦੀ ਤਰ੍ਹਾਂ ਅਕਾਲੀ ਦਲ ਨਾਲ ਸੰਪਰਕ ਕੀਤਾ, ਪਰ ਉਹਨਾਂ ਦੀ ਕੁਰਸੀ ਅੱਜ ਵੀ ਖਾਲੀ ਹੀ ਹੈ। ਤਾਂ ਉਹਨਾਂ ਦਾ ਹੀ ਜਿਹੜਾ ਕਹਿ ਸਕਦੇ ਹਾਂ ਕਿ ਇਸ ਮੁੱਦੇ ਕੀ ਬਾਤ ਦੇ ਵਿੱਚ ਉਹਨਾਂ ਦਾ ਪੱਖ ਨਹੀਂ ਰੱਖ ਸਕਾਂਗੇ। ਸੋ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਇਸ ਮੁੱਦੇ ਕੀ ਬਾਤ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਕੁਲਦੀਪ ਸਿੰਘ ਜੀ, ਤੁਹਾਡੇ ਕੋਲੋਂ ਸਵਾਲ ਹੈ ਕਿ ਪਾਕਿਸਤਾਨ ਦੀ ਜਿਹੜੀ ਫਰਾਕ ਦਿਲੀ ਹੈ, ਕਿ ਇਹ ਬਦਲੇ ਨਿਜ਼ਾਮ ਦਾ ਸੰਕੇਤ, ਇਸ ਨੂੰ ਕਿੰਨਾ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ? ਦੇਖੋ ਜਰਮਨ ਜੀ, ਜਿੱਥੇ ਕਿਤੇ ਵੀ ਦੁਨੀਆਂ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ ਵਾ ਜੀ, ਉਹ ਜਦੋਂ ਸਵੇਰੇ ਸ਼ਾਮ ਅਰਦਾਸ ਕਰਦਾ ਤੇ ਉਹਦੀ ਅਰਦਾਸ ਦੇ ਵਿੱਚ ਹਰ ਰੋਜ਼ ਇਸ ਗੱਲ ਨੂੰ ਦੁਹਰਾਇਆ ਜਾਂਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਤੋਂ ਪੰਥ ਨੂੰ ਵਿਛੋੜਿਆ ਗਿਆ ਵਾ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲ ਦਾ ਜਿਹੜੀ ਦਾਤ ਆ ਉਹ ਪੰਥ ਨੂੰ ਮਿਲੇ। ਔਰ ਇਹਦੇ ਤੋਂ ਸਿੱਖ ਪੰਥ ਲਈ ਖੁਸ਼ੀ ਵਾਲੀ ਗੱਲ ਕਿਹੜੀ ਹੋ ਸਕਦੀ ਆ ਕਿ ਜਿੱਥੇ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ 20 ਸਾਲ ਬਤੀਤ ਕੀਤੇ, ਉਸ ਸ਼੍ਰੀ ਕਰਤਾਰਪੁਰ ਸਾਹਿਬ ਦੇ ਮੁਬਾਰਕ ਅਸਥਾਨ ਦੇ, ਜੇ ਸਾਨੂੰ ਬਿਨਾਂ ਵੀਜ਼ੇ ਤੋਂ ਸਿੱਖ ਸੰਗਤ ਨੂੰ ਜਾਂ ਕੋਈ ਵੀ ਆ ਉਹਨੂੰ ਜੇ ਖੁੱਲ੍ਹੇ ਦਰਸ਼ਨ ਦੀਦਾਰ ਦਾ ਮੌਕਾ ਮਿਲਦਾ ਵਾ, ਤੋ ਪੂਰਾ ਜਿਹੜਾ ਸਿੱਖ ਜਗਤ ਆ, ਜਦੋਂ ਤੋਂ ਇਹ ਦੁਪਹਿਰ ਤੋਂ ਖਬਰ ਆਈ ਆ ਕਿ ਬਿਨਾਂ ਵੀਜ਼ੇ ਤੋਂ ਨਨਕ ਇਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਦਾ ਮੌਕਾ ਜਿਹੜਾ ਵਾ ਉਹ ਸਿੱਖ ਸੰਗਤ ਨੂੰ ਮਿਲ ਸਕਦਾ ਵਾ, ਪਾਕਿਸਤਾਨ ਸਰਕਾਰ ਦੇ ਸੂਤਰੇ ਜਿਵੇਂ ਤੁਸੀਂ ਕਹਿ ਰਹੇ ਹੋ ਦੱਸ ਰਹੇ ਨੇ ਕਿ ਉਹ ਇਸ ਲਈ ਤਿਆਰ ਨੇ, ਤਾਂ ਉਦੋਂ ਤੋਂ ਹੀ ਜਿਹੜੀ ਸਿੱਖ ਸੰਗਤ ਆ ਉਹਦੇ ਵਿੱਚ ਖੁਸ਼ੀ ਦਾ ਮਾਹੌਲ ਆ। ਜਿੱਥੇ ਕਿਤੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਆ ਉਹਦਾ ਦਿਲ ਜਿਹੜਾ ਵਾ ਬਾਗੋ ਬਾਗ ਆ, ਕਿਉਂਕਿ ਜੋ ਉੱਧਰ ਪੰਜਾਬ ਆ ਅਤੇ ਜਿਹੜਾ ਇੱਧਰ ਪੰਜਾਬ ਆ ਲਹਿੰਦਾ ਅਤੇ ਚੜ੍ਹਦਾ ਪੰਜਾਬ, ਇਹ ਦੇਖੋ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ, ਉਹ ਵੀ ਸਾਡੇ ਭਰਾ ਵਾ, ਇੱਧਰ ਵੀ ਪੰਜਾਬੀ ਆ, ਤੋ ਉੱਥੇ ਸਿਰਫ ਉਹ ਸਾਡੇ ਧਾਰਮਿਕ ਸਥਾਨ ਹੀ ਨਹੀਂ ਆ, ਉਹ ਸਾਡੇ ਇਤਿਹਾਸਕ ਸਥਾਨ ਆ, ਸਾਡਾ ਇਤਿਹਾਸ ਸਾਡਾ ਵਿਰਸਾ ਉੱਥੇ ਜੰਮਿਆ ਉੱਥੇ ਵਧਿਆ ਫੁੱਲਿਆ ਅਤੇ ਕੁੱਲ ਦੁਨੀਆਂ ਦੇ ਵਿੱਚ ਗਿਆ ਵਾ। ਤੋ ਜਦੋਂ ਹੁਣ ਪਾਕਿਸਤਾਨ ਸਰਕਾਰ ਇਹ ਪਹਿਲ ਕਰ ਰਹੀ ਆ ਕਿ ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਜਿਹੜਾ ਕਿ ਡੇਰਾ ਬਾਬਾ ਨਾਨਕ ਤੋਂ ਸਿਰਫ 4 ਕਿਲੋਮੀਟਰ ਹੀ ਦੂਰ ਆ, ਉਹਦੇ ਬਿਨਾਂ ਵੀਜ਼ੇ ਤੋਂ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਪ੍ਰਕਾਸ਼ ਪੁਰਬ 'ਤੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲੂਗਾ, ਤਾਂ ਇਹਦੇ ਨਾਲੋਂ ਖੁਸ਼ੀ ਵਾਲੀ ਗੱਲ ਕਿਹੜੀ ਹੋ ਸਕਦੀ ਆ? ਔਰ ਸ਼ਾਇਦ ਹੀ ਦੁਨੀਆਂ ਦੇ ਵਿੱਚ ਜਾਂ ਪੰਜਾਬ ਜਾਂ ਭਾਰਤ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੋਊਗਾ ਜਿਹੜਾ ਇਹਦਾ ਸਵਾਗਤ ਨਾ ਕਰੇ। ਹਰ ਚੰਗਾ ਬੰਦਾ ਨੇਕ ਬੰਦਾ ਇਹਦਾ ਸਵਾਗਤ ਕਰੂਗਾ, ਉਹਦਾ ਧਰਮ ਉਹਦਾ ਮਜ਼ਹਬ ਭਾਵੇਂ ਕੋਈ ਵੀ ਹੋਵੇ, ਕਿਉਂਕਿ ਦੇਖੋ ਧਰਮ ਕੋਈ ਵੀ ਆ ਇਹ ਸਾਨੂੰ ਮਿਲਾਉਣਾ ਸਿਖਾਉਂਦਾ ਵਾ, ਮੁਹੱਬਤ ਸਿਖਾਉਂਦਾ ਵਾ। ਤੋ ਜੇ ਅੱਜ ਇਹ ਸਾਡੇ ਰਿਸ਼ਤਿਆਂ ਦੇ ਵਿੱਚ ਸੁਧਾਰ ਦੀ ਗੱਲ ਆ ਰਹੀ ਆ ਕਰਤਾਰਪੁਰ, ਕਿਉਂਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੁੱਲ ਸੰਸਾਰ ਦੇ ਵਿੱਚ ਗਏ, ਉਹਨਾਂ ਨੇ ਮਾਨਵਵਾਦੀ ਉਪਦੇਸ਼ ਦਿੱਤਾ, ਸਰਬੱਤ ਦੇ ਭਲੇ ਦੀ ਗੱਲ ਕੀਤੀ। ਜੇ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਦਰੋ ਘਰੋ ਵਰੋ ਸਾਇਆ ਜੋ ਕਰਤਾਰਪੁਰ ਸਾਹਿਬ ਆ ਉਹਦੇ ਦਰਸ਼ਨ ਦੀਦਾਰਿਆਂ ਦੇ ਰਾਹੀਂ
ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਮਿਠਾਸ ਆਉਂਦੀ ਆ ਤੇ ਬਹੁਤ ਵਧੀਆ ਗੱਲ ਆ। ਜੇ ਯੂਰਪ ਦੇ ਵਿੱਚ ਇਹਨੇ ਛੋਟੇ ਛੋਟੇ ਮੁਲਕ ਬੜੇ ਮੁਹੱਬਤ ਨਾਲ ਰਹਿ ਸਕਦੇ ਆ ਤੇ ਆਪਾਂ ਨੂੰ ਵੀ ਮੁਹੱਬਤ ਨਾਲ ਰਹਿਣਾ ਚਾਹੀਦਾ। ਤੋ ਸਿੱਖ ਸੰਗਤਾਂ ਦੇ ਵਿੱਚ ਉਤਸ਼ਾਹ ਵਾ, ਖੇੜਾ ਵਾ। ਜੇ ਇਹ ਜੋ ਕੁਛ ਵੀ ਆ ਰਿਹਾ ਸਾਹਮਣੇ ਪਾਕਿਸਤਾਨ ਸਰਕਾਰ ਵੱਲੋਂ, ਇੱਧਰ ਦੀ ਜਿਹੜੀ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆ, ਜੇ ਇਹ ਵੀ ਇਸ ਪਾਸਿਓਂ ਮੰਨ ਜੇ ਤੇ ਸੰਗਤਾਂ ਦੀ ਜਿਹੜੀ ਲੰਮੀ ਮੰਗ ਆ ਉਹ ਜ਼ਰੂਰ ਪੂਰੀ ਹੋਵੇਗੀ ਜੀ। ਸਾਡੇ ਨਾਲ ਕਾਂਗਰਸ ਦੇ ਮਨਪ੍ਰੀਤ ਸਿੰਘ ਸਿੱਧੂ ਸਾਹਿਬ, ਕਾਂਗਰਸ ਪਾਰਟੀ ਇਸ ਜਿਹੜੇ ਕਿ ਫਰਾਕ ਦਿੱਲੀ ਨੂੰ ਪਾਕਿਸਤਾਨ ਦੀ ਨੂੰ ਕਿਵੇਂ ਦੇਖਦੀ ਹੈ? ਕਿਉਂਕਿ ਹਾਲੇ ਤੱਕ ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਕਹਿ ਚੁੱਕੇ ਨੇ ਕਿ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਵੀ ਪਿਛਲੇ ਕਾਰਜਕਾਲ ਕਈ ਯਤਨ ਕੀਤੇ ਸਨ ਪਰ ਪਾਕਿਸਤਾਨ ਦੇ ਵੱਲੋਂ ਸਾਥ ਨਹੀਂ ਮਿਲਦਾ ਸੀ, ਪਰ ਇਸ ਵਾਰ ਕੀ ਇਹ ਸਾਥ ਦਿੱਤਾ ਜਾ ਰਿਹਾ ਤੇ ਤੁਸੀਂ ਇਹ ਕਾਂਗਰਸ ਖਾਸ ਤੌਰ ਤੇ ਕਿਵੇਂ ਦੇਖ ਰਹੀ ਹੈ ਇਸ ਨੂੰ? ਦੇਖੋ, ਜਿਵੇਂ ਭਾਈ ਸਾਹਿਬ ਨੇ ਕਿਹਾ, ਸਿਰਫ ਕਾਂਗਰਸ ਦੀ ਗੱਲ ਨਹੀਂ ਹੈਗੀ ਹੈ, ਇਹ ਸਮੁੱਚੀ ਮਾਨਵਤਾ, ਸਾਰੇ ਦੁਨੀਆ ਦੀ ਮਾਨਵਤਾ, ਅੱਜ ਖੁਸ਼ੀ ਦੀ ਲਹਿਰ ਚੱਲ ਰਹੀ ਹੈਗੀ ਹੈ ਲੋਕਾਂ ਦੇ ਵਿੱਚ। ਸਿੱਖ ਧਰਮ ਤੋਂ ਇਲਾਵਾ ਹਰ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਸਾਰੇ ਧਰਮਾਂ ਨੂੰ, ਸਾਰੇ ਲੋਕਾਂ ਨੂੰ ਮਾਨਵਤਾ ਦਾ ਭਲਾ, ਸਰਬੱਤ ਦਾ ਭਲਾ ਕਹਿੰਦੇ ਰਹੇ ਹੈ ਜੀ। ਇਹ ਬਹੁਤ ਵੱਡੀ ਖੁਸ਼ਖਬਰੀ ਆਈ ਹੈਗੀ ਹੈ ਆਪਣੇ ਦੇਸ਼ ਵਾਸਤੇ, ਦੋਨੋਂ ਦੇਸ਼ਾਂ ਵਾਸਤੇ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਪੂਰੀ ਦੀ ਪੂਰੀ ਨੇਪਰੇ ਚੜ੍ਹੇ, ਗੱਲ ਸਿਰੇ ਲੱਗੇ, ਕੋਈ ਤਾਕਤਾਂ ਕੋਈ ਰੁਕਾਵਟਾਂ ਨਾ ਪਾਉਣ। ਠੀਕ ਹੈ, ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਰੁਕਾਵਟ ਕਿੱਥੇ ਹੈ? ਤੁਸੀਂ ਰੁਕਾਵਟ ਦਾ ਜ਼ਿਕਰ ਕੀਤਾ ਹੈ ਨਾ, ਰੁਕਾਵਟ ਤੁਹਾਨੂੰ ਕਿੱਥੇ ਲੱਗ ਰਹੀ ਹੈ? ਨਹੀਂ, ਰੁਕਾਵਟ ਕੋਈ ਨਹੀਂ ਹੈ। ਮੈਂ ਮੇਰਾ ਕਹਿਣ ਦਾ ਮਤਲਬ ਹੈ ਵੀ ਜਿਵੇਂ ਉਹ ਚਾਰ ਕਦਮ ਚੱਲੇ ਨੇ ਅੱਜ ਪਾਕਿਸਤਾਨ ਵਾਲੇ ਇਮਰਾਨ ਖਾਨ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਨੇ, ਅੱਜ ਉਹ ਚਾਰ ਕਦਮ ਚੱਲੇ ਨੇ ਅਤੇ ਅੱਜ ਸਿੱਧੂ ਸਾਹਿਬ ਨੇ ਵੀ ਅਪੀਲ ਕੀਤੀ ਹੈਗੀ ਹੈ ਮੋਦੀ ਸਰਕਾਰ ਨੂੰ, ਦਿੱਲੀ ਵਾਲਿਆਂ ਨੂੰ ਵੀ, ਇਹ ਵੀ ਇੱਕ ਕਦਮ ਜ਼ਰੂਰ ਚੱਲਣ। ਹੋ ਸਕਦਾ ਹੈ ਦੋਨੋਂ ਦੇਸ਼ਾਂ ਦੇ ਵਿੱਚ ਮਿਠਾਸ ਆਵੇ, ਕੋਈ ਪੁਰਾਣੀਆਂ ਪੁਰਾਣੇ ਜਿਹੜੇ ਕਿੱਸੇ ਹੋਏ ਨੇ ਉਹ ਭੁੱਲੇ ਜਾਣ ਅਤੇ ਨਵਾਂ ਸਵੇਰਾ ਚੜ੍ਹੇ ਦੋਨੋਂ ਦੇਸ਼ਾਂ ਵਾਸਤੇ। ਠੀਕ ਹੈ, ਠੀਕ ਹੈ। ਸਤਵੀਰ ਵਾਲੀਆ ਜੀ, ਆਮ ਆਦਮੀ ਪਾਰਟੀ ਇਸ ਫਰਾਕ ਦਿੱਲੀ ਨੂੰ ਕਿਵੇਂ ਦੇਖਦੀ ਹੈ ਕਿ ਕਰਤਾਰਪੁਰ ਦਾ ਜੋ ਲਾਂਘਾ ਖੁੱਲ੍ਹਣਾ ਜੋ ਖਬਰ ਆਈ ਹੈ, ਚਰਚਾ ਛਿੜੀ ਹੈ ਦੁਬਾਰਾ, ਕੀ ਇਹ ਪਾਕਿਸਤਾਨ ਦੇ ਵਿੱਚ ਬਦਲੇ ਹੋਏ ਨਿਜ਼ਾਮ ਦੇ ਸੰਕੇਤ ਨੇ ਕਿ ਜਾਂ ਫਿਰ ਕੁਝ ਹੋਰ? ਨਹੀਂ, ਦੇਖੋ ਜੀ ਜਰਮਨ ਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਪਾਕਿਸਤਾਨ ਵੀ ਕਈ ਸਮੇਂ ਤੋਂ ਉਹ ਸੰਤਾਪ ਝੇਲ ਰਿਹਾ ਹੈ ਟੈਰੋਰਿਜ਼ਮ ਦਾ। ਨੋ ਡਾਊਟ ਪਾਕਿਸਤਾਨ ਦੀ ISI ਏਜੰਸੀ ਅਤੇ ਹੋਰ ਜਿਹੜੇ ਟੈਰਰਿਸਟ ਗਰੁੱਪਸ ਹੈਗੇ ਆ ਉਹ ਇੰਡੀਆ 'ਚ ਵੀ ਡਿਸਟਰਬੈਂਸ ਕ੍ਰੀਏਟ ਕਰਦੇ ਆ, ਟਾਈਮ ਟੂ ਟਾਈਮ ਇੰਡੀਆ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਅਤੇ ਇਹ ਉਹਨਾਂ ਦੀ ਪੂਰਾ ਹੱਥ ਰਹਿੰਦਾ ਇੰਡੀਆ 'ਚ ਐਂਟੀ ਨੈਸ਼ਨਲ ਐਕਟੀਵਿਟੀਜ਼ ਕਰਨ 'ਚ। ਪਰ ਜਿਵੇਂ ਮੈਂ ਪਿੱਛੇ ਸੁਣੀ ਸੀਗੀ ਆਪਣਾ ਇੱਕ ਮੋਦੀ ਜੀ ਮਨ ਕੀ ਬਾਤ ਕਰਦੇ ਆ ਅਤੇ ਇੱਕ ਇਮਰਾਨ ਖਾਨ ਨੇ ਵੀ ਕਾਫੀ ਵਾਇਰਲ ਹੋਈ ਸੀਗੀ ਕਿ ਆਪਣੇ ਮਨ ਦੀ ਗੱਲ ਪਬਲਿਕ ਨਾਲ ਕੀਤੀ ਅਤੇ ਉਹਨਾਂ ਨੇ ਸਾਂਝੀ ਕੀਤੀ ਔਰ ਕਿਹਾ ਵੀ ਜੋ ਇਨਫਰਾਸਟ੍ਰਕਚਰ ਔਰ ਜੋ ਖਰਚਾ ਪ੍ਰਾਈਮ ਮਿਨਿਸਟਰ 'ਤੇ ਪਾਕਿਸਤਾਨ ਦੇ 'ਤੇ ਹੁੰਦਾ ਹੈ ਉਹਨੂੰ ਅਸੀਂ ਕਿਵੇਂ ਸਾਰੇ ਨੂੰ ਘਟਾ ਕੇ ਬਿਲਕੁਲ ਨੋਮੀਨਲ ਲਿਆਵਾਂਗੇ ਤਾਂ ਕਿ ਸਾਡਾ ਦੇਸ਼ ਡਿਵੈਲਪ ਕਰ ਸਕੇ। ਮਤਲਬ ਮੈਂ ਉਮੀਦ ਕਰਦਾ ਕਿ ਸ਼ਾਇਦ ਪਾਕਿਸਤਾਨ ਨਵੀਂ ਸਰਕਾਰ ਦੇ ਨਾਲ ਇਹ ਸਮਝ ਆ ਗਈ ਉਹਨਾਂ ਨੂੰ ਕਿ ਅਸੀਂ ਕੰਟਰੀ ਨੂੰ ਡਿਵੈਲਪ ਕਰਨਾ ਹੈ, ਨਾ ਕਿ ਇੱਕ ਜੋ ਪੂਰੇ ਵਰਲਡ 'ਚ ਧੱਬਾ ਲੱਗ ਚੁੱਕਿਆ ਵੀ ਇਹ ਟੈਰਰਿਸਟ ਕੰਟਰੀ ਹੈ ਉਹ ਡਿਕਲੇਅਰ ਹੋਣ ਤੋਂ ਬਚਾਉਣਾ ਹੈ, ਡਿਕਲੇਅਰ ਹੋ ਚੁੱਕੀ ਹੈ ਮਤਲਬ ਉਹਤੋਂ ਰਿਕਵਰੀ ਕਰਨੀ ਹੈ। ਠੀਕ ਹੈ, ਅਤੇ ਮੈਨੂੰ ਲੱਗਦਾ ਜਦੋਂ ਸਿੱਧੂ ਸਾਹਿਬ ਗਏ ਸੀਗੇ, ਸ਼੍ਰੀ ਗੁਰੂ ਨਾਨਕ ਦੇਵ ਜੀ ਸਾਡੇ ਸਿੱਖਾਂ ਦੇ ਪਹਿਲੇ ਗੁਰੂ ਨੇ ਅਤੇ ਲੰਗਰ ਦੀ ਪ੍ਰਥਾ ਉਹਨਾਂ ਨੇ ਸ਼ੁਰੂ ਕਰਕੇ ਪੂਰੇ ਵਰਲਡ ਨੂੰ ਮੈਸੇਜ ਦਿੱਤਾ ਸੀਗਾ, ਛੋਟਾ ਬੜਾ ਊਂਚ ਨੀਚ ਸਾਰਿਆਂ ਨੂੰ ਚੀਜ਼ ਨੂੰ ਖਤਮ ਕੀਤਾ ਸੀਗਾ। ਅਤੇ ਅੱਜ ਇਮਰਾਨ ਖਾਨ ਜੀ ਨੇ ਇਹ ਗੱਲ ਪਹਿਲ ਕਰਕੇ ਗੁਰੂ ਸਾਹਿਬ ਦੀ ਉਸ ਜੋ ਸਿੱਖਿਆ ਹੈਗੀ ਹੈ ਮੈਨੂੰ ਲੱਗਦਾ ਉਹਦਾ ਪਾਲਣ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ ਦੋ ਮੁਲਕਾਂ ਦੀ ਆਪਸ 'ਚ ਇਹ ਇੱਕ ਬਾਉਂਡਰੀ ਵਾਲ ਹੈਗੀ ਹੈ ਉਹਨੂੰ ਤੋੜ ਕੇ ਜਿਹੜੇ ਸਿੱਖ ਕੌਮ ਹੈ ਉਹਨਾਂ ਨੂੰ ਕਿਵੇਂ, ਜੋ ਉਹਨਾਂ ਨੇ ਗੁਰੂ ਸਾਹਿਬ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਡੇ ਪਹਿਲੇ ਗੁਰੂ ਨੇ ਅਤੇ ਉਹਨਾਂ ਨੂੰ ਮਿਲਣ ਤੋਂ ਨਾ ਰੋਕਿਆ ਜਾਵੇ, ਉਹਨਾਂ ਨੂੰ ਮਿਲਣ ਵਾਸਤੇ ਰਸਤੇ ਖੁੱਲ੍ਹੇ ਕਰਦੇ ਜਾਣ। ਈਵਨ ਕਿ ਇਹ ਵੀ ਕਿਹਾ ਗਿਆ ਕਿ ਵੀਜ਼ੇ ਜਿਹੜੇ 'ਚੋਂ ਖਬਰਾਂ ਆ ਰਹੀਆਂ ਕਿ ਵੀਜ਼ਾ ਲੈਣ ਦੀ ਲੋੜ ਨਹੀਂ ਹੋਏਗੀ, ਇਹਦਾ ਮਤਲਬ ਪਾਕਿਸਤਾਨ ਦੋਨੇ ਹੱਥ ਫੈਲਾ ਕੇ ਜਿਹੜੇ ਸਾਡਾ ਸਿੱਖ ਜਗਤ ਅਤੇ ਹੋਰ ਇੰਡੀਅਨ ਜਿਹੜੇ ਗੁਰੂ ਸਾਹਿਬ ਦੇ ਉੱਥੇ ਦਰਸ਼ਨ ਕਰਨ ਜਾਣਾ ਚਾਹੁੰਦੇ ਹੈ ਅਤੇ ਉਹਨਾਂ ਵਾਸਤੇ ਦੋਨੇ ਹੱਥ ਫੈਲਾ ਕੇ ਸਵਾਗਤ ਕਰਨ ਲਈ ਖੜ ਗਏ ਨੇ। ਅਤੇ ਮੈਂ ਉਮੀਦ ਕਰਦਾ ਕਿ ਇਹ ਗੱਲ ਸਿਰੇ ਚੜ੍ਹੇਗੀ ਅਤੇ ਇਹ ਉਮੀਦ ਵੀ ਕਰਦਾ ਅਤੇ ਇੰਡੀਅਨ ਗਵਰਨਮੈਂਟ ਨੂੰ, ਮੋਦੀ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਉਹ ਜੋ ਸਿੱਧੂ ਸਾਹਿਬ ਦੇ, ਮੈਂ ਸਿੱਧੂ ਸਾਹਿਬ ਨੂੰ ਕ੍ਰੈਡਿਟ ਦੇਣਾ ਨਹੀਂ ਭੁੱਲਾਂਗਾ, ਚਾਹੇ ਉਹਨਾਂ ਦਾ ਅਨਓਫਿਸ਼ੀਅਲ ਵਿਜ਼ਿਟ ਸੀਗਾ ਸਿੱਧੂ ਸਾਹਿਬ ਜੀ ਦਾ ਜੀ, ਪਰ ਫਿਰ ਵੀ ਸਿੱਧੂ ਸਾਹਿਬ ਜੀ ਨਾਲ ਦੋਸਤੀ ਨਿਭਾਉਂਦੇ ਹੋਏ ਤਾਂ
ਇੰਡੀਆ ਵਾਸਤੇ ਆਪਣੇ ਦੇਸ਼ ਵਾਸਤੇ ਇੱਕ ਨਵਾਂ ਰਸਤਾ ਖੋਲ੍ਹਦਾ ਇਮਰਾਨ ਖਾਨ ਨੇ ਪਹਿਲ ਕੀਤੀ ਹੈ ਅਤੇ ਜਿਵੇਂ ਸਿੱਧੂ ਸਾਹਿਬ ਨੇ ਇੱਕ ਐਫਰਟ ਕੀਤਾ ਅਤੇ ਆਪਣਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਵੀ ਨੈਕਸਟ ਸਟੈਪ ਪੱਟਣ ਅਤੇ ਨਾਲੇ ਸਿੱਖਾਂ ਵਾਸਤੇ ਸਿੱਖ ਕੌਮ ਵਾਸਤੇ ਜਿਵੇਂ ਉਹਨਾਂ ਨੇ ਚਾਈਨਾ ਨਾਲ ਡੀਲ ਕਰਕੇ ਚਾਈਨਾ ਨਾਲ ਡਿਸਕਸ ਕਰਕੇ ਕੈਲਾਸ਼ ਮਹਾਂਪਰਬਤ ਵਾਸਤੇ ਇੱਕ ਰਸਤਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅਤੇ ਉਵੇਂ ਹੀ ਸਿੱਖ ਜਗਤ ਵਾਸਤੇ ਵੀ ਕਰਤਾਰਪੁਰ ਲਾਂਘੇ 'ਚ ਕੋਈ ਅੜਚਨ ਨਾ ਪਾਉਂਦੇ ਹੋਏ ਉਵੇਂ ਹੀ ਹੱਥ ਫੈਲਾ ਕੇ ਪਾਕਿਸਤਾਨ ਨਾਲ ਅੱਗੇ ਦੋਸਤੀ ਨੂੰ ਵਧਾਉਂਦੇ ਹੋਏ ਇਹ ਲਾਂਘਾ ਖੋਲ੍ਹਣ 'ਚ ਪੂਰਾ ਆਪਣਾ ਯੋਗਦਾਨ ਪਾਉਣ। ਠੀਕ ਹੈ ਠੀਕ ਹੈ, ਸਾਡੇ ਨਾਲ ਠੀਕ ਹੈ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਮਾਲਵਿੰਦਰ ਸਿੰਘ ਵੀ ਜੁੜ ਚੁੱਕੇ ਨੇ। ਮਾਲਵਿੰਦਰ ਜੀ, ਤੁਹਾਡਾ ਸਵਾਗਤ ਹੈ ਮੁੱਦੇ ਕੀ ਬਾਤ ਵਿੱਚ। ਮਾਲਵਿੰਦਰ ਜੀ, ਜਿਵੇਂ ਕਿ ਪਤਾ ਹੈ ਕਿ ਤੁਹਾਨੂੰ ਅੱਜ ਖੁਸ਼ਖਬਰੀ ਸਿੱਖ ਜਗਤ ਲਈ ਜਿਹੜੀ ਕਿ ਇੱਕ ਖਬਰ ਆਈ ਹੈ ਅਤੇ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਕਿ ਖੋਲ੍ਹਣ ਦੀ ਗੱਲ ਚਰਚਾ ਇੱਕ ਵਾਰ ਫਿਰ ਜ਼ੋਰ ਫੜ ਚੁੱਕੀ ਹੈ ਅਤੇ ਸਭ ਤੋਂ ਪਹਿਲਾਂ ਗੱਲ ਕਿ ਬੀਜੇਪੀ ਦਾ ਇੱਥੇ ਕੀ ਪ੍ਰਤੀਕਰਮ ਹੈ ਅਤੇ ਜਿਵੇਂ ਕਿ ਸਤਵੀਰ ਵਾਲੀਆ ਜੀ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਇਹਦਾ ਕ੍ਰੈਡਿਟ ਦੇਣਾ ਉਹ ਨਹੀਂ ਭੁੱਲਣਗੇ ਕਿਉਂਕਿ ਉਹਨਾਂ ਦੀ ਅਨਅਫੀਸ਼ੀਅਲ ਫੇਰੀ ਦੇ ਦੌਰਾਨ ਹੀ ਇਹਦਾ ਖਾਸ ਤੌਰ 'ਤੇ ਜ਼ਿਕਰ ਸਾਹਮਣੇ ਆਇਆ ਸੀ। ਪਰ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਭਾਈਵਾਲ ਅਤੇ ਪੰਜਾਬ ਦੇ ਵਿੱਚ ਬੀਜੇਪੀ ਆਗੂਆਂ ਨੂੰ ਇਹ ਕਿਉਂ ਲੱਗਦਾ ਕਿ ਸਿੱਧੂ ਇੱਥੇ ਝੂਠ ਬੋਲ ਰਹੇ ਨੇ, ਸਿਆਸਤ ਕਰ ਰਹੇ ਨੇ? ਨਹੀਂ ਦੇਖੋ ਜੀ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ 550 ਆ ਰਿਹਾ ਹੈ, ਸਾਰੀ ਦੁਨੀਆਂ ਨੂੰ ਪਤਾ ਹੈ, ਸਾਰੀ ਦੁਨੀਆਂ 'ਚ ਵੱਸਦੇ ਨਾਨਕ ਨਾਮ ਲੇਵਾ ਸੰਗਤਾਂ ਇਸ ਚੀਜ਼ ਲਈ ਬੜੇ ਟਾਈਮ ਤੋਂ ਮਤਲਬ ਇੰਤਜ਼ਾਰ ਕਰ ਰਹੀਆਂ ਸੀ। ਸਰਕਾਰ ਚਾਹੇ ਕਾਂਗਰਸ ਦੀ ਰਹੀ ਹੋਵੇ, ਸੈਂਟਰ 'ਚ ਚਾਹੇ ਕਿਸੇ ਹੋਰ ਪਾਰਟੀ ਦੀ, ਚਾਹੇ ਸਾਡੀ ਰਹੀ ਹੋਵੇ, ਸਰਕਾਰਾਂ ਨੇ ਹਮੇਸ਼ਾ ਪ੍ਰਯਾਸ ਕੀਤਾ ਹੈ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ ਉਹ ਗੁਰਪੁਰਬ ਤੱਕ ਘੱਟੋ ਘੱਟ ਖੋਲ੍ਹ ਕੇ ਸੰਗਤਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲ ਸਕੇ। ਜੀ ਦੇਖੋ, ਇੱਕ ਹਮੇਸ਼ਾ ਪਾਕਿਸਤਾਨ ਵੱਲੋਂ ਕਿਤੇ ਨਾ ਕਿਤੇ ਇਹਦੇ 'ਚ ਰੁਕਾਵਟਾਂ ਪੈਦਾ ਕੀਤੀਆਂ ਗਈਆਂ। ਅੱਜ ਜਿਹੜੀ ਡਿਵੈਲਪਮੈਂਟ ਹੋਈ ਹੈ ਔਰ ਜਿਸ ਤਰੀਕੇ ਨਾਲ ਮੀਡੀਆ ਤੋਂ ਹੀ ਪਤਾ ਲੱਗਿਆ, ਹਜੇ ਅਫੀਸ਼ੀਅਲੀ ਉਹਨਾਂ ਨੇ ਭਾਰਤ ਸਰਕਾਰ ਨੂੰ ਕੀ ਕਨਵੇ ਕੀਤਾ ਨਹੀਂ ਕੀਤਾ ਇਹਦੇ ਬਾਰੇ ਤਾਂ ਭਾਰਤ ਸਰਕਾਰ ਦਾ ਸਪੋਕਸਪਰਸਨ ਹੀ ਦੱਸ ਸਕਦਾ ਹੈ। ਜਿਹੜਾ ਮੀਡੀਆ ਦੇ ਥਰੂ, ਤੁਹਾਡੇ ਵਰਗੇ ਦੋਸਤਾਂ ਦੇ ਥਰੂ ਸਾਨੂੰ ਪਤਾ ਲੱਗਿਆ ਹੈ ਔਰ ਪਾਕਿਸਤਾਨ ਨੇ ਕਿਤੇ ਨਾ ਕਿਤੇ ਪੋਜ਼ਿਟਿਵਿਟੀ ਦਿਖਾਈ ਹੈ ਔਰ ਪਿਛਲੇ ਦਿਨਾਂ 'ਚ 31 ਅਗਸਤ ਨੂੰ ਭਾਰਤ ਸਰਕਾਰ ਦੇ ਕੁਛ ਅਫੀਸ਼ੀਅਲ ਵੀ ਵਿਜਿਟ ਕਰਕੇ ਆਏ ਸੀ ਕਰਤਾਰਪੁਰ ਸਾਹਿਬ, ਅਤੇ ਮੈਨੂੰ ਲੱਗਦਾ ਹੈ ਵੀ ਜੇ ਗੁਰੂ ਸਾਹਿਬ ਦੇ ਪ੍ਰਕਾਸ਼ ਪਰਬ ਨੂੰ ਲੈ ਕੇ ਲੰਘਿਆ ਖੁੱਲ੍ਹਦਾ ਹੈ ਸੰਗਤਾਂ ਵਾਸਤੇ, ਅਤੇ ਇਸ ਤੋਂ ਵੱਡੀ ਅਤੇ ਇਸ ਤੋਂ ਵੱਧ ਸਵਾਗਤ ਕਰਨ ਵਾਸਤੇ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ। ਠੀਕ ਹੈ, ਰਹੀ ਗੱਲ ਸਿੱਧੂ ਸਾਹਿਬ ਦੀ, ਮੈਂ ਕਹਿੰਦਾ ਵੀ ਸਿੱਧੂ ਸਾਹਿਬ ਵੀ ਗੁਰੂ ਦੇ ਸਿੱਖ ਹੈ, ਗੁਰੂ ਦੇ ਪ੍ਰਤੀ ਉਹਨਾਂ ਦੀ ਵੀ ਆਸਥਾ ਹੈ, ਉਹਨਾਂ ਦੀ ਵੀ ਇੱਛਾ ਹੈ। ਜੇ ਉਹਨਾਂ ਨੇ ਆਪਣੇ ਪਰਸਨਲ ਦੌਰੇ 'ਤੇ ਪ੍ਰਧਾਨ ਮੰਤਰੀ ਸਾਹਿਬ ਇਮਰਾਨ ਖਾਨ, ਜਿਹੜੇ ਉਹਨਾਂ ਦੇ ਪੁਰਾਣੇ ਦੋਸਤ ਵੀ ਹੈ ਔਰ ਇਕੱਠੇ ਕ੍ਰਿਕਟ ਖੇਡੀ ਹੈ, ਅਗਰ ਉਹਨਾਂ ਨੇ ਵੀ ਉੱਥੇ ਗੱਲ ਕੀਤੀ ਹੈ, ਇਹਦੀ ਸ਼ੁਰੂਆਤ ਕੀਤੀ ਆ, ਅਤੇ ਸਿੱਧੂ ਸਾਹਿਬ ਵੀ ਇਹਦੇ ਲਈ ਧੰਨਵਾਦੀ ਦਾ ਪਾਤਰ ਹੈ ਔਰ ਉਹਨਾਂ ਦੀ ਇਸ ਪਹਿਲ ਦਾ ਵੀ ਸਵਾਗਤ ਕਰਨਾ ਚਾਹੀਦਾ। ਲੇਕਿਨ ਰੰਧਾਵਾ ਸਾਹਿਬ, ਕਿਤੇ ਨਾ ਕਿਤੇ ਇਹ ਇਸ਼ੂ ਜਿਹੜਾ ਹੈ ਇਹ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਇਹਨੂੰ ਜਿਹੜਾ ਹੈਗਾ ਉਹ ਕੀ ਸਿਰੇ ਚੜਾਉਣਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਅਗਰ ਪਾਕਿਸਤਾਨ ਨੇ ਵਾਕਈ ਪੋਜ਼ਿਟਿਵਲੀ ਇਹ 'ਚ ਕੋਈ ਅਫੀਸ਼ੀਅਲੀ ਕੋਈ ਫੈਸਲਾ ਲਿਆ ਹੈ ਤਾਂ ਭਾਰਤ ਸਰਕਾਰ ਵੀ ਇਹਦਾ ਸਵਾਗਤ ਕਰੂਗੀ ਔਰ ਸੰਗਤਾਂ ਨੂੰ ਦਰਸ਼ਨ ਦੀਦਾਰ ਦਾ ਮੌਕਾ ਮਿਲੂਗਾ। ਕੀ ਤੁਹਾਨੂੰ ਲੱਗਦਾ ਕਿ ਜੋ ਹੁਣ ਪੋਜ਼ਿਟਿਵਿਟੀ ਤੁਸੀਂ ਗੱਲ ਕਰ ਰਹੇ ਕਿ ਭਾਰਤ ਸਰਕਾਰ ਵੀ ਉਹਦਾ ਉਸੇ ਜਿਹੜਾ ਕਿ ਉਹਦੇ ਜਵਾਬ ਦੇ ਜਿਹੜਾ ਕਿ ਜਿਵੇਂ ਪੋਜ਼ਿਟਿਵਿਟੀ ਦਿਖਾਈ ਹੈ ਅਤੇ ਭਾਰਤ ਸਰਕਾਰ ਵੀ ਸਵਾਗਤ ਕਰੇਗੀ, ਕੀ ਲੱਗਦਾ ਕਿ ਜੋ ਸਿੱਖਾਂ ਦੀ ਦਹਾਕਿਆਂ ਪੁਰਾਣੀ ਜਿਹੜੀ ਕਿ ਇਹ ਮੰਗ ਹੈ ਉਹ ਜਲਦ ਪੂਰੀ ਹੋਣ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ? ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ, ਮੈਂ ਕਹਿੰਦਾ ਭਾਰਤ ਸਰਕਾਰ ਪੱਬਾਂ ਭਰ ਹੋ ਕੇ ਸਵਾਗਤ ਕਰੂਗੀ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈ। ਗੁਰੂ ਸਾਹਿਬ ਔਰ ਬਾਬਾ ਨਾਨਕ ਸਿਰਫ ਸਿੱਖਾਂ ਦੇ ਗੁਰੂ ਨਹੀਂ ਹੈ, ਸਾਰੇ ਦੁਨੀਆਂ ਦੇ ਜਗਤ ਗੁਰੂ ਹੈ ਔਰ ਸਾਰੇ ਧਰਮਾਂ ਦੀ ਸਾਂਝੀਵਾਲਤਾ ਦੀ ਉਹਨਾਂ ਨੇ ਗੱਲ ਕੀਤੀ ਹੈ, ਸਾਰਿਆਂ ਦੀ ਆਸਥਾ ਸ਼ਰਧਾ ਉਹਨਾਂ ਦੇ ਪ੍ਰਤੀ ਹੈ ਔਰ ਉਹਨਾਂ ਦਾ 550 ਦਿਨ ਆ ਰਿਹਾ, ਸਮਾਗਮ ਆ ਰਿਹਾ, ਗੁਰਪੁਰਬ ਆ ਰਿਹਾ, ਅਤੇ ਭਾਰਤ ਸਰਕਾਰ ਵੀ ਇਹਦਾ ਪੂਰਾ ਸਵਾਗਤ ਕਰੂਗੀ। ਠੀਕ ਹੈ ਕੁਲਦੀਪ ਸਿੰਘ ਜੀ, ਜਿਵੇਂ ਤੁਹਾਨੂੰ ਦੱਸਿਆ ਰੰਧਾਵਾ ਸਾਹਿਬ, ਭਾਰਤ ਸਰਕਾਰ ਦੇ ਅਫੀਸ਼ ਕੁਛ ਮੈਂ ਪਿੱਛੇ ਜੇ ਨਾ 31 ਅਗਸਤ ਨੂੰ ਭਾਰਤ ਸਰਕਾਰ ਦੇ ਕੁਛ ਅਫੀਸ਼ੀਅਲ ਵੀ ਵਿਜਿਟ ਕਰਕੇ ਆਏ ਸੀ, ਤੇ ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਲੈਵਲ ਤੇ ਇਹਦੇ 'ਚ ਕੋਈ ਨਾ ਕੋਈ ਜਿਹੜੀ ਹੈਗੀ ਐਕਟੀਵਿਟੀ ਜਾਂ ਕੋਈ ਗੱਲਬਾਤ ਚੱਲ ਰਹੀ ਹੈ। ਜੀ ਕੁਲਦੀਪ ਸਿੰਘ ਜੀ, ਜਿਵੇਂ ਕਿ ਬੀਜੇਪੀ ਦੇ ਮਾਲਵਿੰਦਰ ਸਿੰਘ ਨੇ ਵੀ ਕਿਹਾ ਕਿ ਭਾਰਤ ਸਰਕਾਰ ਇਹਦਾ ਹੱਥ ਜਿਹੜਾ ਕਿ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰੇਗੀ, ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਉਮੀਦ ਜਿਹੜੀ ਕਿ ਹੋਰ ਜਿਹੜੀ ਕਿ ਆਸ ਦੀ ਕਿਰਨ ਪਾਕਿਸਤਾਨ ਨੇ ਜਗਾਈ ਸੀ ਉਹ ਹੋਰ ਜੇ ਕਹਿ ਸਕਦੇ ਕਿ ਬੁਲੰਦ ਹੁੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਕਿ 2019 ਦੇ ਵਿੱਚ ਜਿਹੜਾ ਆਪਾਂ ਗੁਰੂ ਸਾਹਿਬ ਦਾ 550 ਪ੍ਰਕਾਸ਼ ਪੁਰਬ ਮਨਾਉਣ ਜਾ ਰਹੀ ਹੈ ਸੰਗਤਾਂ, ਕੀ ਉਦੋਂ ਜਿਹੜੇ ਕਿ ਸਿੱਖ ਸੰਗਤਾਂ ਨੂੰ ਦਰਸ਼ਨ ਦਿਦਾਰੇ ਹੋਣ ਦਾ ਜਿਹੜਾ ਕਿ ਕਰਨ ਦਾ ਮੌਕਾ ਜਿਹੜਾ ਉਹ ਮਿਲ ਪਾਏਗਾ? ਸਰਦਾਰ ਜਰਮਨਜੀਤ ਸਿੰਘ ਜੀ, ਪਾਕਿਸਤਾਨ ਸਰਕਾਰ ਨੇ ਤਾਂ ਬਿਲਕੁਲ ਹਾਂ ਪੱਖੀ ਜਿਹੜਾ ਰੁੱਖ ਆ ਉਹ ਸਾਫ਼ ਕਰਤਾ।
इधर जो सरकार है सेंटर दे विच बीजेपी दी इन्हां नूं हुण बिल्कुल सामने आण के और खुले तौर ते इह नहीं आ कि साडे दिल दे विच कुछ होर होवे ते मुख तो असीं कुछ होर रखीए जे वाकया ही साडे दिल साफ आ ते इन्हां नूं बिल्कुल अगे आण के जो भी अगे फॉर्मैलिटियां वा वह पूरियां करनियां चाहीदियां। देखो पाकिस्तान सरकार मन गई भारत की सरकार मन जे जे ये लांघा खुल जे तो वह जिहड़ा पुल आ ना जिहड़ा वह सिख सोने का भी बना देणगे। साडी कौम इन्नी अमीर आ अपने गुरद्वारियां दे प्रति इन्ना नेह रखती आ इतिहासक स्थानां दे प्रति, पर जे भारत सरकार वाकया ही ये दिलों गल करे पर किते ना किते देखो ये जरूर आ भी सिख जिहड़ा वा वह चिंता दे विच जरूर पैंदा वा क्योंकि ये मंग 47 तों वा ते अज 1947 तो लैके 2018 चल रहा सरकार उधर भी बंदे ही चलाउंदे आ सरकार इधर भी बंदे ही चलाउंदे आ दोवे पासे हुंदे ते इंसान ही आ पर पता नहीं की कारण आ कि जे साडे रिश्ते नेपाल दे नाल बिल्कुल ओपन हो सकदे आ खुले हो सकदे आ तां इस पासे जिहड़ा बिल्कुल बार्डर दे उत्ते साडा धार्मिक स्थान आ सिर्फ 550 सालां ते ही नहीं पक्के तौर दे उत्ते सिखां नूं इहदे दर्शन दीदारे करन दा जिहड़ा सबाबा वो मिलना चाहिदा वा क्योंकि वो साडा वो स्थान आ जिथे गुरु नानक साहब ने 20 साल बतीत करके दुनिया के लोगों नूं दस्या कि किवें अपनी किरतकार करदिआं आपां निरंकार दे नाल जुड़ना वा। जिहड़ा सिख धर्म दुनिया दे विच इक वक्खरा ते न्यारा धर्म ते कौम आ उहदे जिहड़े असूल आ उहने किदां दा जीवन बतीत करना ਉਹ ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਜੀਵਨ ਜੀ ਕੇ ਦੁਨੀਆਂ ਨੂੰ ਦੱਸਿਆ। ਅੱਜ ਉਹ ਮੁਬਾਰਕ ਸਥਾਨ ਜਿਹੜਾ ਜੇ ਪਾਕਿਸਤਾਨ ਸਰਕਾਰ ਨੇ ਪਹਿਲ ਕਰਤੀ ਆ ਤਾਂ ਮੈਂ ਸਮਝਦਾ ਵਾਂ ਸਰਦਾਰ ਮਾਲਵਿੰਦਰ ਸਿੰਘ ਜੀ ਤੇ ਬਹੁਤ ਸੋਹਣਾ ਕਹਿ ਰਹੇ ਆ ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ, ਪਰ ਹੁਣੇ ਹੀ ਚੁੱਗ ਸਾਹਿਬ ਜਿਹੜੀ ਸਟੇਟਮੈਂਟ ਦੇ ਰਹੇ ਸੀ ਉਹਦੇ ਤੋਂ ਲੱਗਦਾ ਸੀ ਵੀ ਉਹਨਾਂ ਦੇ ਅਜੇ ਵੀ ਜਿਹੜੇ ਅੰਦਰਲੀਆਂ ਭਾਵਨਾਵਾਂ ਵਾਂ ਉਹ ਠੀਕ ਨਹੀਂ ਆ ਕਿਉਂਕਿ ਗੱਲ ਇਹ ਆ ਵੀ ਜੇ ਸਿੱਧੂ ਸਾਹਿਬ ਉੱਥੇ ਗੱਲਬਾਤ ਕਰ ਆਏ ਆ ਤਾਂ ਕਿਹੜੀ ਗੱਲ ਹੈਗੀ ਆ, ਜੇ ਬਾਜਵੇ ਨੂੰ ਜੱਫੀ ਪਾ ਲਈ ਆ ਤਾਂ ਕਿਹੜੀ ਗੱਲ ਆ, ਇਨਸਾਨੀ ਰਿਸ਼ਤੇ ਆ ਕੋਈ ਵੱਡੀ ਗੱਲ ਨਹੀਂ ਆਏ। ਪਰ ਜਿਵੇਂ ਉਹ ਚੁੱਗ ਸਾਹਿਬ ਗੱਲ ਕਰ ਰਿਹਾ ਸੀ ਵੀ ਇਹ ਸਿੱਧੂ ਝੂਠ ਬੋਲਦਾ ਵਾ ਇੱਦਾਂ ਵਾ, ਇਹੋ ਜਿਹੇ ਮੌਕੇ ਦੇ ਉੱਤੇ ਤਾਂ ਘੱਟੋ ਘੱਟ ਇਹਨਾਂ ਨੂੰ ਇਹ ਗੱਲ ਨਹੀਂ ਨਾ ਕਰਨੀ ਚਾਹੀਦੀ ਜਿਹੜੀ ਗੱਲ ਦਿਲਾਂ ਨੂੰ ਜੋੜਦੀ ਹੋਵੇ। ਦੁਨੀਆਂ ਦੇ ਵਿੱਚ ਸਭ ਤੋਂ ਚੰਗਾ ਕੰਮ ਹੀ ਇਹ ਆ ਦਿਲਾਂ ਨੂੰ ਜੋੜ ਦੇਣਾ, ਨਫ਼ਰਤ ਆਪਾਂ ਦੂਰ ਕਰੀਏ ਅਤੇ ਆਪਸ ਦੇ ਵਿੱਚ ਜਿਹੜੇ ਰਿਸ਼ਤੇ ਆ ਸੁਧਾਰੀਏ। ਪਾਕਿਸਤਾਨ ਸਰਕਾਰ ਨੇ ਪਹਿਲ ਕਰਤੀ ਆ ਔਰ ਜੇ ਮੋਦੀ ਸਰਕਾਰ ਵਾਕਿਆ ਹੀ ਸਿੱਖ ਕੌਮ ਪ੍ਰਤੀ ਜਾਂ ਮਨਿਓਰਟੀ ਦੇ ਪ੍ਰਤੀ ਸ਼ੋਹਿਰਦ ਹੋਊਗੀ ਤਾਂ ਇਹ ਲਾਂਘੇ ਲਈ ਸ਼ੋਹਿਰਦ ਯਤਨ ਕਰਨਗੇ, ਓਪਨ ਆਣ ਕੇ ਕਰਨਗੇ, ਖੁੱਲ੍ਹ ਕੇ ਕਰਨਗੇ, ਲੁੱਕ ਕੇ ਕਰਨ ਦੀ ਗੱਲ ਹੀ ਕੋਈ ਨਹੀਂ ਆ, ਗੱਲ ਤੇ ਰਿਸ਼ਤਿਆਂ ਨੂੰ ਸੁਧਾਰਨ ਦੀ ਆ। ਲਗਾਤਾਰ ਜੋ ਆਪਣੇ ਦਰਸ਼ਕਾਂ ਤੋਂ ਅਸੀਂ ਮੁੱਦੇ ਕੀ ਬਾਤ ਵਿੱਚ ਅੱਜ ਸਵਾਲ ਪੁੱਛ ਰਹੇ ਹਾਂ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੇ ਨਾਲ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਸੁਧਾਰ ਹੋਵੇਗਾ ਹਾਂ ਜਾਂ ਨਾ ਦੇ ਵਿੱਚ ਆਪਣਾ ਜਵਾਬ ਤੁਸੀਂ ਭੇਜ ਸਕਦੇ ਹੋ, ਸਲਾਹ ਕਰਕੇ ਕਾਲ ਕਰਕੇ ਵੀ ਜੁੜ ਸਕਦੇ ਹੋ। ਇਸ ਵਕਤ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ ਬਲਦੇਵ ਸਿੰਘ ਸ਼੍ਰੀ ਚਮਕੌਰ ਸਾਹਿਬ ਤੋਂ। ਬਲਦੇਵ ਸਿੰਘ ਜੀ ਰੱਖੋ ਆਪਣੀ ਰਾਏ। ਜਰਮਨ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਜਰਮਨ ਜੀ। ਜਿਹੜਾ ਭਾਈ ਨਵਜੋਤ ਸਿੰਘ ਜੀ ਗਏ ਨੇ ਪਾਕਿਸਤਾਨ ਤੇ ਉੱਧਰ ਖਾਨ ਸਾਹਿਬ ਦੋਸਤੀ ਨਿਭਾਉਣ ਦੀ ਖਾਤਰ ਇਹਨਾਂ ਨੇ ਪਿਆਰ ਵੰਡਿਆ, ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਲਾਂਘਾ ਖੁੱਲ੍ਹ ਜਾਵੇ ਸਾਡਾ। ਬਾਕੀ ਇਹ ਬੀਜੇਪੀ ਨੂੰ ਜਿਹੜਾ ਕਿ ਹਜਮ ਜਿਹਾ ਨਹੀਂ ਆਉਂਦਾ ਹੈਗਾ, ਕਿਉਂ 1 ਅਗਸਤ ਦੀ ਅਖਬਾਰ ਦੇਖੀ ਹੈ ਜਗਬਾਣੀ, ਉਹਦੇ 'ਚ ਮੋਦੀ ਸਾਹਿਬ ਨੇ ਬੜੀ ਫੋਟੋ ਲਾਈ ਹੋਈ ਸੀ ਕਿ ਮੈਂ ਜਾਊਂਗਾ ਪਾਕਿਸਤਾਨ, ਖਾਨ ਸਾਹਿਬ ਸਖ਼ਤ ਸਮਾਗਮ ਕਰਨਗੇ, ਉਹ ਬੁਲਾਈ ਨਹੀਂ ਹੈ ਉਹਦੇ ਕਰਕੇ ਇਹ ਬਹੁਤ। ਹੁਣ ਵੀ ਤਰਨ ਚੁੱਕ ਨੇ ਜੋ ਅਭਿਆਨ ਦਿੱਤਾ ਬਹੁਤ ਚੁਭਮਾ ਜਿਹਾ ਅਭਿਆਨ ਦਿੱਤਾ, ਕਹਿੰਦੇ ਲਾਂਘਾ ਖੁੱਲ੍ਹੇ ਬਹੁਤ ਚੰਗੀ ਗੱਲ ਹੈ ਜੀ। ਬਹੁਤ ਬਹੁਤ ਸ਼ੁਕਰੀਆ ਬਲਦੇਵ ਸਿੰਘ ਜੀ ਆਪਣੀ ਰਾਏ ਰੱਖਣ ਸਨ। ਇੱਕ ਹੋਰ ਕਾਲਰ ਫਿਰੋਜ਼ਪੁਰ ਤੋਂ ਜੁੜੇ ਹੋਏ ਨੇ ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਜੀ ਰੱਖੋ ਆਪਣੀ ਰਾਏ। ਜਸਵਿੰਦਰ ਸਿੰਘ ਜੀ ਆਪਣੀ ਰਾਏ ਰੱਖੋ। ਸੋ ਲੱਗਦਾ ਕਿ ਸਾਡੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚ ਰਹੀ। ਸਾਡੇ ਨਾਲ ਲਗਾਤਾਰ ਮਹਿਮਾਨ ਸਾਰੇ ਬਣੇ ਹੋਏ ਨੇ, ਸਾਡੇ ਨਾਲ ਕਾਂਗਰਸ ਤੇ ਮਨਪ੍ਰੀਤ ਸਿੱਧੂ ਜੀ। ਤੁਸੀਂ ਕੋਈ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਕੋਈ ਜਵਾਬ ਦੇਣਾ ਚਾਹੁੰਦੇ ਸੀ, ਰੱਖੋ ਆਪਣਾ ਜਵਾਬ। ਤੁਹਾਡੇ ਕਾਲਰ ਨੇ ਵੀ ਗੱਲ ਕੀਤੀ ਹੈ, ਜਿਹੜੇ ਕਾਲਰ ਨੇ ਸਰਦਾਰ ਮਿਲਦਾ ਉਹਨਾਂ ਦਾ ਨਾਮ ਬਲਦੇਵ ਸਿੰਘ ਸੀਗਾ ਜੀ, ਉਹ ਦੇਖੋ ਉਹਨਾਂ ਦੇ ਵਿੱਚ ਵੀ ਇੱਕ ਰੋਸ ਆਇਆ ਹੈਗਾ ਵੀ ਬੀਜੇਪੀ ਵਾਲਿਆਂ ਦੀ ਕੋਈ ਮਨਸ਼ਾ ਨਹੀਂ ਲੱਗ ਰਹੀ, ਔਰ ਤਰੁਣ ਚੁੱਗ ਜੀ ਨੇ ਜੋ ਕੋਈ ਬਿਆਨ ਦਿੱਤਾ ਉਹ ਬੜਾ
ਚੁੱਭਣਾ ਜਿਹਾ ਬਿਆਨ ਦਿੱਤਾ। ਦੇਖੋ ਇਹ ਸਿਆਸੀ ਗੱਲ ਨਹੀਂ ਹੈਗੀ, ਇੱਕ ਆਮ ਪਬਲਿਕ ਤੋਂ ਕਿਸੇ ਬੰਦੇ ਨੇ ਤੁਹਾਨੂੰ ਫੋਨ ਕਰਕੇ ਗੱਲ ਕੀਤੀ ਹੈ ਜੀ। ਮੈਂ ਹੈਰਾਨ ਹੈ, ਇੰਨੀ ਬੜੀ ਡਿਵੈਲਪਮੈਂਟ ਹੋਈ ਆਪਣੇ ਦੇਸ਼ ਵਾਸਤੇ ਔਰ ਦੋਨੋਂ ਦੇਸ਼ਾਂ ਵਾਸਤੇ, ਸਵੇਰ ਤੋਂ ਇਹ ਗੱਲ ਚੱਲ ਰਹੀ ਹੈ, ਗਵਰਨਮੈਂਟ ਆਫ ਇੰਡੀਆ ਵੱਲੋਂ ਅਜੇ ਤੱਕ ਕੋਈ ਆਫੀਸ਼ਲ ਬਰੀਫਿੰਗ ਨਹੀਂ ਆਈ, ਆਫੀਸ਼ਲ ਬਿਆਨ ਨਹੀਂ ਆਇਆ। ਜੇ ਕ੍ਰੋਏਸ਼ੀਆ ਦੇ ਜੰਗਲਾਂ ਦੇ ਵਿੱਚ ਅੱਗ ਲੱਗੀ ਹੁੰਦੀ ਹੈ ਤਾਂ ਮੋਦੀ ਜੀ ਟਵੀਟ ਕਰਕੇ ਕਹਿ ਦਿੰਦੇ ਨੇ ਫਟਾਫਟ ਕੇ ਕ੍ਰੋਏਸ਼ੀਆ ਦੇ ਜੰਗਲਾਂ 'ਚ ਅੱਗ ਲੱਗੀ ਹੈ। ਮੈਨੂੰ ਬੜਾ ਦੁੱਖ ਹੋ ਰਿਹਾ, ਅੱਜ ਕੀ ਮੋਦੀ ਸਾਹਿਬ ਨੂੰ ਖੁਸ਼ੀ ਨਹੀਂ ਹੋ ਰਹੀ ਹੈਗੀ? ਅਜੇ ਤੱਕ ਗਵਰਨਮੈਂਟ ਵੱਲੋਂ ਆਫੀਸ਼ੀਅਲ ਕੋਈ ਵੀ ਸਟੇਟਮੈਂਟ ਨਹੀਂ ਆਈ। ਦੇਖੋ ਬੜੀ ਦੁਖਦਾਈ ਗੱਲ ਹੈਗੀ ਹੈ, ਅਜੇ ਤੱਕ ਕੋਈ ਨਹੀਂ ਆਈ। ਸੋ ਅਸੀਂ ਬੇਨਤੀ ਕਰਦੇ ਹਾਂ ਬੀਜੇਪੀ ਵਾਲਿਆਂ ਨੂੰ ਵੀ, ਮੋਦੀ ਸਾਹਿਬ ਨੂੰ ਵੀ ਜੋ ਇੰਨੀ ਬੜੀ ਡਿਵੈਲਪਮੈਂਟ ਹੋਈ ਹੈ ਇਸ ਦੇਸ਼ ਵਾਸਤੇ, ਸਿੱਖ ਕੌਮ ਵਾਸਤੇ, ਇਸ ਚੀਜ਼ ਨੂੰ ਖੁੱਲ੍ਹੇ ਹੱਥਾਂ ਨਾਲ ਐਕਸੈਪਟ ਕੀਤਾ ਜਾਵੇ ਔਰ ਜਲਦੀ ਤੋਂ ਜਲਦੀ ਆਪਣਾ ਸਟੈਂਡ ਕਲੀਅਰ ਕੀਤਾ ਜਾਵੇ ਜੀ। ਮਾਲਵਿੰਦਰ ਜੀ, ਦਿਓ ਜਵਾਬ ਤੁਹਾਡੇ ਤੇ ਵਿਰੋਧੀਆਂ ਅਤੇ ਲੋਕਾਂ ਨੂੰ ਸ਼ੱਕ ਕਿਉਂ ਇਸ ਮੁੱਦੇ ਨੂੰ ਲੈ ਕੇ? ਰੰਧਾਵਾ ਸਾਹਿਬ, ਪਤਾ ਕੀ ਹੈ, ਮੈਂ ਬੜੀ ਇਮਾਨਦਾਰੀ ਨਾਲ ਤੁਹਾਡੇ ਪਿਛਲੇ ਸੈਜਮੈਂਟ 'ਚ ਗੱਲ ਰੱਖੀ ਔਰ ਮੈਂ ਅਜੇ ਪਾਰਟੀ ਸਪੋਕਸਪਰਸਨ ਹੀ ਗੱਲ ਕਰ ਰਿਹਾ, ਆਫੀਸ਼ੀਅਲ ਕਪੈਸਿਟੀ 'ਤੇ ਹੀ ਕਰ ਰਿਹਾ, ਵੀ ਇਸ ਚੀਜ਼ ਦਾ ਸਵਾਗਤ ਕਰਦੇ ਹਾਂ, ਇਹ ਚੰਗੀ ਗੱਲ ਹੈ ਔਰ ਬੜੇ ਸਾਲਾਂ ਤੋਂ ਡਿਮਾਂਡ ਹੈ। ਸਿੱਧੂ ਸਾਹਿਬ ਗਏ ਐਜ਼ ਏ ਸਿੱਖ, ਉਹਨਾਂ ਦੀਆਂ ਵੀ ਭਾਵਨਾ, ਜੇ ਉਹਨਾਂ ਨੇ ਵੀ ਮੰਗ ਕੀਤੀ, ਚੰਗੀ ਗੱਲ ਹੈ। ਕਿਤੇ ਨਾ ਕਿਤੇ ਫੈਸਲਾ ਸਰਕਾਰਾਂ ਦੇ ਵਿੱਚ ਹੋਣਾ, ਮੇਰੇ ਵੀਰ ਫਿਰ ਉਹਨੂੰ ਰਾਜਨੀਤਿਕ ਰੰਗ ਦੇਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਇਹਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ ਹਾਂ, ਹਾਲਾਂਕਿ ਮੈਂ ਇਸ ਚੀਜ਼ 'ਚ ਜਾਣਾ ਨਹੀਂ ਚਾਹੁੰਦਾ ਸੀ, ਪਰ ਮੈਂ ਹੁਣ ਕਹਿ ਰਿਹਾ, ਪਿਛਲੇ 20 ਦਿਨ ਪਹਿਲਾਂ ਸੁਸ਼ਮਾ ਜੀ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੇ ਪ੍ਰੋਗਰਾਮ 'ਚ ਦਿੱਲੀ ਗਏ, ਉਹਨਾਂ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਪਰਬ ਨੂੰ ਲੈ ਕੇ ਭਾਰਤ ਸਰਕਾਰ ਦੀਆਂ ਕੀ ਤਿਆਰੀਆਂ, ਇਹ 'ਚ ਵੀ ਬੜਾ ਲੰਬਾ ਭਾਸ਼ਣ ਦਿੱਤਾ, ਉਹ ਵੀ ਯੂਟਿਊਬ 'ਤੇ ਪਿਆ। ਮੈਂ ਕਿਹਾ ਵੀ ਭਾਰਤ ਸਰਕਾਰ ਦੇ ਅਫੀਸ਼ੀਅਲ ਉੱਥੇ ਵਿਜਿਟ ਕਰਕੇ ਆਏ ਆ, ਪਿਛਲੇ ਹਫ਼ਤੇ ਦੀ ਗੱਲ ਹੀ ਹੈ, ਅਤੇ ਕੋਈ ਲੰਬੀ ਗੌੜੀ ਗੱਲ ਨਹੀਂ। ਕਿਤੇ ਨਾ ਕਿਤੇ, ਔਰ ਫੈਸਲਾ ਵੀ ਕਿਤੇ ਨਾ ਕਿਤੇ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ 'ਚ ਹੀ ਹੋਣਾ ਹੈ, ਸਿੱਧੂ ਸਾਹਿਬ ਦਾ ਜਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਫੈਸਲਾ ਇਕੱਲਿਆਂ ਨੇ ਨਹੀਂ ਕਰ ਲੈਣਾ, ਔਰ ਭਾਰਤ ਸਰਕਾਰ ਇਹ 'ਤੇ ਸੰਜੀਦਾ ਹੈ ਔਰ ਇਹ ਸਾਡੀ ਸਾਰਿਆਂ ਦੀ ਮੰਗ ਹੈ। ਔਰ ਅਗਰ ਪਾਕਿਸਤਾਨ ਨੇ ਓਫੀਸ਼ਲੀ ਭਾਰਤ ਸਰਕਾਰ ਨੂੰ ਕੁਛ ਕਨਵੇ ਕੀਤਾ ਹੋਊਗਾ, ਦੇਖੋ ਸਰਕਾਰਾਂ 'ਤੇ ਇੱਕ ਪ੍ਰੋਸੀਜਰਲ ਤਰੀਕੇ ਨਾਲ ਚੱਲਦੀਆਂ, ਇੱਕ ਦੂਜੇ ਦੀ ਕਈ ਸੁਣੀ ਗੱਲ 'ਤੇ ਨਹੀਂ ਚੱਲਦੀਆਂ, ਅਤੇ ਉਹ 'ਤੇ ਭਾਰਤ ਸਰਕਾਰ ਦਾ ਵੀ ਜਿਹੜਾ ਹੈਗਾ ਰਿਐਕਸ਼ਨ ਇੱਕ ਅੱਧੇ ਦਿਨ 'ਚ ਆ ਹੀ ਜਾਣਾ, ਇੰਨੀ ਜਲਦੀ ਵੀ ਕਾਹਦੀ ਆ। ਇਸ ਕਰਕੇ ਮੇਰੀ ਬੇਨਤੀ ਆ, ਇਹ ਆਸਥਾ ਦਾ ਵਿਸ਼ੇ ਆ, ਸ਼ਰਧਾ ਦਾ ਵਿਸ਼ੇ ਹੈ, ਇਹ 'ਤੇ ਰਾਜਨੀਤੀ ਨਾ ਕੀਤੀ ਜਾਵੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਪੂਰੇ ਤਰੀਕੇ ਨਾਲ ਗੁਰੂ ਸਾਹਿਬ ਦੇ 550ਵਾਂ ਪ੍ਰਕਾਸ਼ ਪਰਬ ਨੂੰ ਧੂਮਧਾਮ ਨਾਲ ਸਾਰੀ ਦੁਨੀਆ 'ਚ ਮਨਾਉਣ ਦੀਆਂ ਤਿਆਰੀਆਂ 'ਚ ਹੈ। ਠੀਕ ਹੈ, ਸਿੱਧੂ ਸਾਹਿਬ ਤੁਹਾਡਾ ਵੀ ਰਿਐਕਸ਼ਨ ਲੈਂਦੇ ਹਾਂ। ਵਾਲੀਆ ਸਾਹਿਬ, ਤੁਸੀਂ ਕੋਈ ਰਿਐਕਸ਼ਨ ਕਰਨਾ ਚਾਹੁੰਦੇ ਹੋ ਮਾਲਵਿੰਦਰ ਸਿੰਘ ਜੀ ਦੀ ਗੱਲ 'ਤੇ? ਹਾਂਜੀ ਜਰਮਨ ਜੀ, ਮੈਂ ਦੋ ਟੌਪਿਕ ਰੱਖਾਂਗਾ ਛੋਟੇ ਛੋਟੇ ਜਿਹੇ ਥੋੜ੍ਹੇ ਟਾਈਮ 'ਚ। ਇੱਕ ਤਾਂ ਜਿਹੜੀ ਮਾਲਵਿੰਦਰ ਜੀ ਨੇ ਗੱਲ ਕੀਤੀ ਕਿ ਜੀ ਸਾਡੇ ਆਫੀਸ਼ੀਅਲ ਜਿਹੜੇ ਹੈਗੇ ਆ ਕਿ ਉਹ ਗੁਰਦੁਆਰਾ ਸਾਹਿਬ ਜਾ ਕੇ ਆਪਣਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਵਿਜ਼ਿਟ ਕਰਕੇ ਆਏ ਹੈ, ਅਤੇ ਕੋਈ ਨਾ ਕੋਈ ਗੱਲ ਹੋਏਗੀ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹ ਪ੍ਰੋਟੋਕਾਲ ਹੈ, ਜਿੰਨੇ ਸਾਡੇ ਗੁਰਦੁਆਰੇ ਗੱਲ ਪਤਾ ਕੀ, ਇੱਕ ਮਿੰਟ ਮੈਂ ਕੰਪਲੀਟ ਕਰ ਲਾਂ ਆਪਣੀ ਵਾਰੀ ਬੋਲਿਓ, ਚਾਹੇ ਉਹ ਸ਼੍ਰੀ ਨਨਕਾਣਾ ਸਾਹਿਬ ਨੇ ਅਤੇ ਹੋਰ ਗੁਰਦੁਆਰਾ ਸਾਹਿਬ ਪਾਕਿਸਤਾਨ ਜਿਹੜੇ ਆਪਣੇ ਹੈਗੇ ਨੇ, ਜਦੋਂ ਉੱਥੇ ਕੋਈ ਓਕੇਜ਼ਨ ਹੁੰਦਾ ਹੈ, ਜਦੋਂ ਕੋਈ ਗੁਰਪੁਰਬ ਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਇੰਡੀਅਨ ਅੰਬੈਸਡਰ ਜਿਹੜੇ ਹੁੰਦੇ ਉਹ ਪ੍ਰੋਟੋਕਾਲ ਤਹਿਤ ਉੱਥੇ ਜਾ ਕੇ ਇੱਕ ਵਾਰ ਚੱਕਰ ਮਾਰ ਕੇ ਆਉਂਦੇ ਹੈ। ਇਹ ਮੈਨੂੰ ਦੱਸਣਾ ਚਾਹੁੰਦਾ, ਪਿਛਲੇ 4 ਮਹੀਨਿਆਂ 'ਚ ਘੱਟ ਤੋਂ ਘੱਟ 5-6 ਵਾਰੀ ਜਾਇਆ ਹੈ। ਇਹ ਤੋਂ ਕਲੀਅਰ ਕਰਨਾ ਚਾਹੁੰਦਾ ਗੱਲ, ਜਿਹੜੇ ਮਿਸਲੀਡ ਕਰ ਰਹੇ ਇਹ, ਮਤਲਬ ਸਿੱਧੂ ਸਾਹਿਬ ਦਾ ਕ੍ਰੈਡਿਟ ਆਪ ਲੈਣ ਦੀ ਕੋਸ਼ਿਸ਼ ਕਰ ਰਹੇ ਵਿਦਆਊਟ ਐਨੀ ਰੀਜ਼ਨ। ਹੁਣ ਅਗਲੀ ਗੱਲ ਆ ਜਾਈਏ, ਉਸ ਤੋਂ ਬਾਅਦ ਜਿਵੇਂ ਇੱਕ ਕਾਲਰ ਆਪਣੇ ਬਲਦੇਵ ਸਿੰਘ ਜੀ, ਉਹਨਾਂ ਨੇ ਗੱਲ ਕੀਤੀ। ਵਾਲੀਆ ਸਾਹਿਬ, ਤੁਹਾਨੂੰ ਇੱਥੇ ਰੋਕਣਾ ਚਾਹਾਂਗਾ, ਤੁਹਾਨੂੰ ਮੈਂ ਯਾਦ ਕਰਵਾ ਦੇਣਾ ਹੈ ਕਿ ਇੰਡੀਅਨ ਹਾਈ ਕਮਿਸ਼ਨਰ ਨੂੰ ਜਿਹੜਾ ਕਿ ਪੰਜਾ ਸਾਹਿਬ ਗੁਰਦੁਆਰੇ ਜਾਣ ਤੋਂ ਪਹਿਲਾਂ ਰੋਕਿਆ ਗਿਆ ਸੀ, ਅਤੇ ਜਿਹੜਾ ਕਿ ਉੱਥੇ ਜਿਹੜੇ ਸਿੱਖ ਸ਼ਰਧਾਲੂ ਗਏ ਸਨ ਇੱਥੋਂ, ਉਹਨਾਂ ਨੇ ਵਿਰੋਧ ਵੀ ਕੀਤਾ ਸੀ ਇਸ ਗੱਲ ਦਾ। ਪਰ ਇਸੇ ਦਰਮਿਆਨ ਹੁਣ ਜਦੋਂ ਇਹ ਚਰਚਾ ਛਿੜੀ ਹੈ ਕਰਤਾਰਪੁਰ ਲਾਂਘੇ ਦੀ, ਤਾਂ ਇੱਕ ਇੱਕ ਇੰਡੀਅਨ ਡਿਪਲੋਮੈਟ ਦੇ ਵੱਲੋਂ ਉੱਥੇ ਜਾਣਾ ਇੱਕ ਵੱਡੀ ਗੱਲ ਸਮਝੀ ਜਾ ਸਕਦੀ ਹੈ। ਸਿੱਧੂ ਸਾਹਿਬ ਗਏ ਆ, ਇਹਦਾ ਸਵਾਗਤ ਕਰਨਾ ਚਾਹੀਦਾ। ਮੈਂ ਇੱਕ ਮਿੰਟ ਜਵਾਬ ਮੇਰੇ ਤੋਂ ਮੰਗਿਆ ਜੀ, ਜਵਾਬ ਮੇਰੇ ਤੋਂ ਮੰਗਿਆ ਮਾਲਵਿੰਦਰ ਜੀ, ਜਵਾਬ ਮੇਰੇ ਤੋਂ ਮੰਗਿਆ। ਤੁਸੀਂ ਮੈਨੂੰ ਕਹਿ ਰਹੇ ਹੋ ਨਾ, ਆਪਣੀ ਵਾਰੀ ਜਵਾਬ ਦੇ ਲਿਓ ਨਾ ਜਰਮਨ ਜੀ, ਉਹ ਪ੍ਰੋਟੋਕਾਲ ਤਹਿਤ ਗਏ ਸੀ ਨਾ? ਤੁਸੀਂ ਪਿਛਲਾ ਰਿਕਾਰਡ ਕੱਢ ਲਓ, 1947 ਤੋਂ ਲੈ ਕੇ ਅੱਜ ਤੱਕ ਦਾ ਰਿਕਾਰਡ ਕੱਢ ਲਓ। ਜਦੋਂ ਵੀ ਗੁਰੂ ਧਾਮਾਂ 'ਚ ਕੋਈ ਈਵੈਂਟ ਹੁੰਦਾ ਹੈ, ਤਾਂ ਇੰਡੀਆ ਦੇ ਸਾਡੇ ਅੰਬੈਸਡਰ ਜਿਹੜੇ ਪਾਕਿਸਤਾਨ 'ਚ ਹੁੰਦੇ ਨੇ, ਉੱਥੇ ਜਾਂਦੇ ਨੇ ਪਹਿਲਾਂ ਵਿਜ਼ਿਟ ਕਰਕੇ ਸਥਿਤੀ ਦਾ ਔਰ ਮੌਕੇ ਦਾ ਜਾਇਜ਼ਾ ਲੈਂਦੇ ਆ, ਪ੍ਰੋਟੋਕਾਲ ਤਹਿਤ ਜਾਂਦੇ ਆ। ਉਸ ਤੋਂ ਬਾਅਦ ਹਮ ਗੱਲ ਕਰੀਏ ਜੋ ਚੁੱਗ ਸਾਹਿਬ ਦੀ ਗੱਲ, ਜੋ ਚੁੱਗ ਸਾਹਿਬ ਦੀ ਗੱਲ ਬਲਦੇਵ ਜੀ ਸਾਡੇ ਕਾਲਰ ਜੀ ਨੇ ਵੀ ਗੱਲ ਕੀਤੀ ਆ, ਉਹਨਾਂ ਨੂੰ ਕਿਉਂ ਡਾਊਟ ਹੈ? ਦੇਖੋ ਬੀਜੇਪੀ ਸਰਕਾਰ, ਨਰਿੰਦਰ ਮੋਦੀ, ਮੈਂ ਬੀਜੇਪੀ ਕੰਪਲੀਟ ਨਹੀਂ ਕਹੂੰਗਾ, ਨਰਿੰਦਰ ਮੋਦੀ ਸਰਕਾਰ ਜੀ
ਮਨਿਓਰਟੀ ਔਰ ਸਿੱਖਾਂ ਦੇ ਖਿਲਾਫ ਚੱਲੀ ਹੈ। ਮੈਂ ਤੁਹਾਨੂੰ ਸਿਰਫ ਦੋ ਲਾਈਨਾਂ 'ਚ ਇੱਕ ਡਾਟਾ ਦੇਣਾ ਚਾਹੁੰਦਾ। ਗੁਜਰਾਤ ਜਦੋਂ ਮੋਦੀ ਸਾਹਿਬ ਸੀ ਐੱਮ ਸੀਗੇ, ਜਿਹੜੇ ਸਿੱਖਾਂ ਨੇ ਜਾ ਕੇ ਗੁਜਰਾਤ ਨੂੰ ਵਸਾਇਆ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢ ਕੇ ਕਹਿ ਤਾ ਤੁਹਾਡੀ ਜ਼ਮੀਨਾਂ ਸਾਰੀਆਂ ਖੋਲੀਆਂ, ਇਹ ਸਾਰੀ ਹੁਣ ਗੁਜਰਾਤੀਆਂ ਦੀਆਂ, ਅੱਜ ਆ ਕੇ ਅੰਦਾਨੀ ਨੂੰ ਅਲੋਟ ਕਰਨੀ ਸ਼ੁਰੂ ਕਰਤੀਆਂ। ਆਮ ਆਦਮੀ ਪਾਰਟੀ ਤੋਂ ਸ਼੍ਰੀ ਹਿੰਮਤ ਸਿੰਘ ਸ਼ੇਰਗਿੱਲ ਜੀ ਨੇ ਹਾਈ ਕੋਰਟ 'ਚ ਕੇਸ ਲੜਿਆ, ਉਸ ਤੋਂ ਬਾਅਦ ਸੁਪਰੀਮ ਕੋਰਟ ਸਟੇਅ ਕਰਾਈ, ਗੁਜਰਾਤ ਸਰਕਾਰ ਸੁਪਰੀਮ ਕੋਰਟ ਗਈ, ਫਿਰ ਸੁਪਰੀਮ ਕੋਰਟ 'ਚ ਸਟੇਅ ਕਰਵਾਈ, ਅੱਜ ਵੀ ਉਹ ਜ਼ਮੀਨਾਂ 'ਤੇ ਸਟੇਅ ਹੈ। ਇਹ ਰਵੱਈਆ ਸਿੱਖਾਂ ਪ੍ਰਤੀ। ਉਸ ਤੋਂ ਬਾਅਦ 1984 ਦੀ ਸੁਪਰੀਮ ਕੋਰਟ ਨੇ SIT ਬਣਾਈ, ਅੱਜ ਤੱਕ ਉਹਦੇ ਮੈਂਬਰ ਹੀ ਪੂਰੇ ਨਹੀਂ ਕਰੇ, ਜਾਂਚ ਤਾਂ ਕੀ ਹੋਣੀ ਹੈ। ਉਸ ਤੋਂ ਬਾਅਦ ਮਲੋਟ ਰੈਲੀ ਆਉਂਦੇ ਹੈ, 15 ਅਗਸਤ ਨੂੰ ਮੋਦੀ ਜੀ ਗੁਜਰਾਤ ਦੀ ਪਗੜੀ ਪਾ ਕੇ 82 ਮਿੰਟ ਪਸੀਨੋ ਪਸੀਨੀ ਹੋ ਕੇ ਸਪੀਚ ਦਿੰਦੇ ਪਰ ਪੱਗ ਨਹੀਂ ਤਾਰਦੇ। ਸਾਡੀ ਪੰਜਾਬ ਦੀ ਪੱਗ ਰੱਖੀ ਹੋਈ 1 ਮਿੰਟ ਤੱਕ ਨਹੀਂ ਰੱਖ ਸਕੇ ਉਹ। ਇਹ ਸਿੱਖਾਂ ਪ੍ਰਤੀ ਉਹਨਾਂ ਦਾ ਪਿਆਰ ਹੈ। ਉਸ ਤੋਂ ਬਾਅਦ ਜੋ ਅਕਾਲੀ ਸਰਕਾਰ ਨੇ ਕੀਤਾ, 31,000 ਕਰੋੜ ਦਾ ਘਪਲਾ ਇਹਨਾਂ ਨੇ ਕੀਤਾ ਸੀਗਾ, ਉਹਦਾ ਅੱਜ ਤੱਕ ਕੈਪਟਨ ਸਰਕਾਰ, ਕਾਂਗਰਸ, ਪੰਜਾਬੀ ਵਾਰ ਵਾਰ ਕਹਿ ਰਹੇ ਆ ਭਾਈ ਸਾਨੂੰ ਉਸ 'ਚ ਰਿਲੀਫ ਦੇ ਦਿਉ, ਸਾਨੂੰ ਤਾਂ ਪਤਾ ਨਹੀਂ ਫੰਡ ਕਿੱਥੇ ਗਿਆ। ਉਹ ਮੋਦੀ ਸਰਕਾਰ ਫੰਡ ਪੰਜਾਬ ਨੂੰ ਐਕਸਟਰਾ ਦਾ ਕੀ ਦੇਣਾ, ਉਹ ਫੰਡ 'ਚ ਵੀ ਰਿਲੀਫ ਨਹੀਂ ਦੇ ਰਹੀ। ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਮਨਿਓਰਟੀ ਪ੍ਰਤੀ ਜੋ BJP ਦਾ ਰਵੱਈਆ ਹੈ, ਕਹਿਣ ਦਾ ਮਤਲਬ ਤੁਹਾਨੂੰ ਕੋਈ ਉਮੀਦ ਨਹੀਂ ਹੈ, ਤੁਹਾਨੂੰ ਕੋਈ ਉਮੀਦ ਨਹੀਂ ਹੈ ਕੇਂਦਰ ਦੇ ਕੋਲੋਂ ਜ਼ਾਹਿਰ ਕੀਤੀ ਵੀ ਕਿਆ ਸਿੱਖਾਂ ਪ੍ਰਤੀ ਉਹ ਕਰਨਗੇ। ਕਹਿਣ ਦਾ ਮਤਲਬ ਵੀ ਆਮ ਆਦਮੀ ਪਾਰਟੀ ਨੂੰ ਇਸ ਲਾਂਘੇ ਸੰਬੰਧੀ ਕੋਈ ਉਮੀਦ ਨਹੀਂ ਹੈ? ਉਮੀਦ ਰੱਖਣਾ ਚਾਹੁੰਦੇ ਹਾਂ, ਪਰ ਪੁਰਾਣਾ ਟਰੈਕ ਰਿਕਾਰਡ ਨੂੰ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਕਿ ਪੁਰਾਣਾ ਟਰੈਕ ਰਿਕਾਰਡ ਨੂੰ ਦੇਖਦੇ ਹੋਏ ਉਹ ਛੱਡ ਕੇ ਮੋਦੀ ਸਾਹਿਬ ਦੋਨੇ ਹੱਥ ਫੈਲਾ ਕੇ ਇਹ ਸਿੱਖਾਂ ਦੀ ਡਿਮਾਂਡ ਨੂੰ ਜਿਹੜੀ ਇੰਨੀ ਪੁਰਾਣੀ ਹੈ ਜ਼ਰੂਰ ਮਨਜ਼ੂਰ ਕਰਨ ਔਰ ਇਹ ਲਾਂਘੇ ਨੂੰ ਖੁਲਵਾਉਣ 'ਚ ਆਪਣਾ ਹਿੱਸਾ ਪਾਉਣ। ਠੀਕ ਹੈ ਕੁਲਦੀਪ ਸਿੰਘ ਜੀ, ਤੁਹਾਡਾ ਵੀ ਰਾਏ ਲੈਣਾ, ਪਰ ਉਸ ਤੋਂ ਪਹਿਲਾਂ ਸਿੱਧੂ ਸਾਹਿਬ ਨੇ ਵੀ ਕੋਈ ਆਪਣਾ ਹੱਥ ਖੜਾ ਕਰ ਰਹੇ ਸੀ, ਕੋਈ ਸਵਾਲ ਕਰਨਾ ਚਾਹੁੰਦੇ ਸੀ। ਹਾਂਜੀ ਜਰਮਨਜੀਤ ਜੀ, ਗੱਲ ਇਹ ਹੈ ਕਿ ਇੱਥੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਸਿਆਸੀ ਬੰਦੇ ਬੈਠੇ ਨੇ, ਲੇਕਿਨ ਇੱਕ ਕਾਲਰ ਦੀ ਜਿਹੜੀ ਪਬਲਿਕ ਤੋਂ ਆਵਾਜ਼ ਆਈ ਹੈ, ਤੁਹਾਡੇ ਕੋਲ ਫੋਨ 'ਤੇ ਆਇਆ, ਪਬਲਿਕ ਦੇ ਵਿੱਚ ਸਭ ਦੇ ਸਾਹਮਣੇ ਆਇਆ। ਗੱਲ ਇਹ ਹੈ ਕਿ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ, ਇਹ 70 ਸਾਲ ਤੋਂ ਇਹ ਡਿਮਾਂਡ ਚੱਲੀ ਆ ਰਹੀ ਹੈ, ਲੇਕਿਨ ਅੱਜ ਤੱਕ ਕਿਸੇ ਨੇ ਇਸ ਡਿਮਾਂਡ ਨੂੰ ਸੀਰੀਅਸਲੀ ਨਹੀਂ ਕੀਤਾ। ਜੇ ਮੋਦੀ ਸਾਹਿਬ ਗਏ, ਮੋਦੀ ਸਾਹਿਬ ਨੇ ਵੀ ਜੱਫੀਆਂ ਬਹੁਤ ਪਾਈਆਂ ਨਵਾਜ਼ ਸ਼ਰੀਫ ਨੂੰ, ਇੱਥੇ ਬੁਲਾਇਆ ਆਪਣੀ ਸਵੇਰਿੰਗ ਇਨ 2014 'ਚ ਬੁਲਾਇਆ, ਅਨਸ਼ਡਿਊਲਡ ਵਿਜ਼ਿਟ, ਯਾਰੀ ਦੋਸਤੀ ਇਹਨਾਂ ਨੇ ਬਹੁਤ ਬਹੁਤ ਪੁਗਾਈ ਉਹਦੇ ਨਾਲ, ਨਵਾਜ਼ ਸ਼ਰੀਫ ਨਾਲ ਹੋਇਆ ਕਿ ਪਿਛਲੇ 4 ਸਾਲ ਦੇ ਵਿੱਚ ਸਾਰੇ ਦੇਸ਼ ਦੇ ਸਾਡੇ ਫੌਜੀ ਵੀਰ ਮਰ ਰਹੇ ਨੇ, ਬਾਰਡਰ 'ਤੇ ਫਾਇਰਿੰਗ ਕਈ ਗੁਣਾ ਵੱਧ ਚੁੱਕੀ ਹੈ। ਠੀਕ ਹੈ, ਇੱਦਾਂ ਹੀ ਵਾਜਪਾਈ ਜੀ ਜਦੋਂ ਸਰਕਾਰ ਸੀਗੇ, ਪ੍ਰਾਈਮ ਮਿਨਿਸਟਰ ਸੀਗੇ, ਉਦੋਂ ਵੀ ਉਹਨਾਂ ਨੇ ਨਵਾਜ਼ ਸ਼ਰੀਫ ਦੇ ਨਾਲ ਬਹੁਤ ਯਾਰੀ ਨਿਭਾਈ, ਲੇਕਿਨ ਇਹ ਜਿਹੜਾ ਇਸ਼ੂ ਹੈਗਾ, ਇਹ ਅਸਲੀ ਯਾਰੀ ਅੱਜ ਨਿਭਾਈ ਹੈਗੀ ਹੈ ਇਮਰਾਨ ਖਾਨ ਨੇ ਔਰ ਨਵਜੋਤ ਸਿੱਧੂ ਨੇ, ਇਹਦਾ ਕ੍ਰੈਡਿਟ ਸੱਚੇ ਗੁਰੂ ਦੇ ਸੱਚੇ ਸਿੱਖ। ਠੀਕ ਹੈ, ਨਵਜੋਤ ਸਿੰਘ ਸਿੱਧੂ ਨੂੰ, ਸਿੱਧੂ ਸਾਹਿਬ, ਮਨਪ੍ਰੀਤ ਸਿੱਧੂ ਜੀ, ਅਗਰ ਇਹ ਲਾਂਘਾ ਖੁੱਲਦਾ ਹੈ ਤਾਂ ਕੀ ਦੋਵਾਂ ਦੇਸ਼ਾਂ ਦੇ ਵਿੱਚ ਰਿਸ਼ਤੇ ਸੁਧਰਨਗੇ? ਉਹ ਕ੍ਰੈਡਿਟ ਵੀ ਨਹੀਂ ਸੁਧਰ ਜਾਣਗੇ? ਸਰਹੱਦ 'ਤੇ ਜੋ ਟੈਨਸ਼ਨ ਹੈ, ਬਾਰਡਰ 'ਤੇ ਟੈਨਸ਼ਨ ਹੈ, ਕੀ ਉਹ ਖਤਮ ਹੋ ਜਾਏਗੀ? ਕਸ਼ਮੀਰ ਦੇ ਵਿੱਚ ਜੋ ਟੈਨਸ਼ਨ ਹੈ, ਕੀ ਉਹ ਖਤਮ ਹੋ ਜਾਏਗੀ? ਆਪਾਂ ਉਮੀਦ ਕਰ ਸਕਦੇ ਹਾਂ ਕਿ ਇਹ ਟੈਨਸ਼ਨ ਘਟੂਗੀ, ਉਮੀਦ ਕਰ ਸਕਦੇ ਹਾਂ। ਠੀਕ ਹੈ, ਕਿਉਂਕਿ ਉਹਨਾਂ ਨੇ ਜਿਹੜੇ ਪਾਕਿਸਤਾਨ ਅੱਜ ਤੱਕ ਸ਼ਰਾਰਤਾਂ ਕਰਦਾ ਰਿਹਾ ਹੈਗਾ, ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਇਮਰਾਨ ਖਾਨ ਜਿਹੜੇ ਨਵੇਂ ਵਜ਼ੀਰ ਆਜ਼ਮ ਬਣੇ ਨੇ, ਉਹਨਾਂ ਨੇ ਫਿਰਾਕ ਦਿਲੀ ਦਿਖਾਈ ਹੈ, ਉਹਨਾਂ ਨੇ ਇੱਕ ਕਦਮ ਨਹੀਂ ਚੱਲਿਆ ਹੈਗਾ, ਕਈ ਮੀਲ ਚੱਲ ਗਏ ਅੱਜ ਉਹ। ਠੀਕ ਹੈ, ਤੇ ਹੁਣ ਮੈਂ BJP ਦੇ ਵਿੱਚ ਮੋਦੀ ਜੀ ਨੂੰ, BJP ਗਵਰਨਮੈਂਟ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਕੋਈ ਵੀ ਅੜਚਨ ਨਹੀਂ ਪੈਣੀ ਚਾਹੀਦੀ, ਬਾਵਾ ਖੋਲ ਕੇ ਹੁਣ ਜੱਫੀ ਪਾਉਣ ਦਾ ਸਮਾਂ, ਅਸਲੀ ਜੱਫੀ ਪਾਉਣ ਦਾ ਸਮਾਂ। ਠੀਕ ਹੈ ਕੁਲਦੀਪ ਸਿੰਘ ਜੀ, ਤੁਸੀਂ ਆਪਣਾ ਵੀ ਜਿਹੜਾ ਕਿ ਰਾਏ ਉਹ ਵੀ ਰੱਖਿਓ, ਜੋ ਵੀ ਸਾਰਾ ਕੁਝ ਇਹ ਗੱਲਬਾਤ ਚੱਲਦੀ ਪਈ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਜਿਵੇਂ ਕਿ ਮਾਲਵਿੰਦਰ ਜੀ ਨੇ ਵੀ ਕਿਹਾ ਹੈ ਕਿ ਇਹ ਜਿਹੜਾ ਕਿ ਲੋਕਾਂ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਅਤੇ ਦੇਸ਼ ਦੀ ਸੁਰੱਖਿਆ ਦੇ ਨਾਲ ਵੀ ਜੁੜਿਆ ਹੋਇਆ, ਕਿਉਂਕਿ ਜਿਵੇਂ ਕਿ ਮਨਪ੍ਰੀਤ ਸਿੱਧੂ ਜੀ ਨੇ ਵੀ ਕਿਹਾ ਹੈ ਕਿ ਪਾਕਿਸਤਾਨ ਲਗਾਤਾਰ ਸ਼ਰਾਰਤਾਂ ਕਰਦਾ ਰਿਹਾ, ਆਪਣੇ ਘਟੀਆ ਹਰਕਤਾਂ ਕਰਦਾ ਰਿਹਾ ਕਸ਼ਮੀਰ ਦੇ ਵਿੱਚ ਵੀ ਅਤੇ ਸਰਹੱਦ ਦੇ ਵਿੱਚ ਵੀ ਅਤੇ ਭਾਰਤ ਦੇ ਵੱਖ ਵੱਖ ਹਿੱਸਿਆਂ ਵਿੱਚ ਆਪਣੀ ਜਿਹੜੀ ਖੁਫੀਆ ਏਜੰਸੀ ਦੇ ਰਾਹੀਂ ਵੀ। ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਭਾਰਤ ਸਰਕਾਰ ਨੂੰ ਵੀ ਇਹਦਾ ਜਵਾਬ ਦੇਣ ਦੇ ਲਈ ਥੋੜ੍ਹਾ ਸਮਾਂ ਲੈਣ ਦੀ ਲੋੜ ਹੈ, ਕਿਉਂਕਿ ਮਾਮਲਾ ਆਸਥਾ ਅਤੇ ਦੇਸ਼ ਦੀ ਸੁਰੱਖਿਆ ਦੇ ਨਾਲ ਆਖਰ ਜੁੜਿਆ ਹੋਇਆ? ਦੇਖੋ ਸਰਦਾਰ ਜਰਮਨਜੀਤ ਸਿੰਘ ਰੰਧਾਵਾ ਸਾਹਿਬ ਜੀ, ਕਿੰਨਾ ਸਮਾਂ ਹੋਰ, 70 ਸਾਲ ਹੋ ਗਏ ਨੇ, ਹੋਰ ਕਿੰਨਾ ਕੁ ਸਮਾਂ? ਜੇ ਇੱਥੋਂ ਦਾ ਪ੍ਰਾਈਮ ਮਿਨਿਸਟਰ ਜਾ ਕੇ ਨਵਾਜ਼ ਸ਼ਰੀਫ ਨੂੰ ਓਪਨ ਮਿਲ ਸਕਦਾ ਵਾ, ਤਾਂ ਸਿੱਖ ਆਪਣੇ ਗੁਰਦੁਆਰੇ ਦੇ ਦਰਸ਼ਨ ਦੀਦਾਰ ਕਰਨ ਕਿਉਂ ਨਹੀਂ ਜਾ ਸਕਦੇ? ਦੂਜੀ ਗੱਲ, ਤੁਸੀਂ ਗੱਲ ਕਰ ਰਹੇ ਸੀ ਕਿ ਇੱਕ ਭਾਰਤੀ ਅੰਬੈਸਡਰ ਨੂੰ ਜਾਣ ਨਹੀਂ ਦਿੱਤਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਯਾਦ ਕਰਾ ਦਾਂ, ਸ਼ੌਕਤ ਅਜ਼ੀਜ਼ ਇੱਥੇ ਇੰਡੀਆ ਆਇਆ ਸੀ, ਉਹ ਦਰਬਾਰ ਸਾਹਿਬ ਜਾਣਾ ਚਾਹੁੰਦਾ ਸੀ, ਇੱਥੋਂ ਦੀ ਗੌਰਮੈਂਟ ਨੇ ਵੀ ਇਜਾਜ਼ਤ ਨਹੀਂ ਸੀ ਦਿੱਤੀ। ਸਾਨੂੰ ਆਪਣਾ ਵੀ ਥੋੜ੍ਹਾ ਜਿਹਾ ਵੇਖ ਲੈਣਾ ਚਾਹੀਦਾ,
देखो सियासी कोई भी आ राजनीतिक कोई भी आ हर एक दे आपो अपने मुफाद हैगे आ। तीजी गल सिद्धू साहब ने वधिया कीता पर जिहड़ा मैं क्रैडिट देना चाहूँगा ज सिख जगत जिहड़ा दिंदा देखो सरदार कुलदीप सिंह वडाला जी भावें कि वह अकाली आगू इहदे च कोई दो रावा नहीं आ पर कुलदीप सिंह वडाला बहुत साल एक वड्डा जत्था लै के उत्थे अरदास करदे रहे आ और उन्हां दीआं अरदासां नूं अज भाग लग रहे आ पूरे गुरु नानक इह दे खुद सिद्धू साहब ने भी गल कीती इहदे च उन्होंने कहा भी इह सिख संगत दीआं जिहड़ीआं अरदासां वा उहनूं इह भाग जिहड़े आ उह लग रहे आ पर जिहड़ीआं गल आ रही आ सुरक्षा दी गल देखो सुरक्षा दी गल जिहड़ी आ ये कोई मसला नहीं बन सकता क्योंकि जदों इधरली गौरमेंट जां उधरली गौरमेंट जदों इह गलबात करूगी तां उह सारा कुछ ते देखूगी ऐं ते नहीं होणा भी उदां ही गली खोल देनी उधर नूं सारे यतन होणगे इह हो सकदा क्यों नहीं हो सकदा वा जे अमरीका ते कनेडा जिहड़ा वा उहदे विच कोई बार्डर नहीं हुंदा लोक मिल सकदे आ बंदे आ इनसान आ कोई वड्डी गल नहीं आ बाकी गल उत्थे कुलदीप सिंह जी अमरीका कनेडा दे विच कोई कश्मीर नहीं ना हैगा यार बड़े वधिया यतन कर रहे आ नहीं ये कश्मीर किन्ने पैदा किया ना जे आपने भी किया सरकारा ने किया पर उथे जो भी इथे टेंशन हो रही है पाकिस्तान दी वजह करके हो रही है ना पर सियासतदान भी बंदे आ नहीं ये ते आपा कहने ना जी देखो आपा इस मुल्क मेरा छोटा जिहा वर्जन ले लो आपा इन्हां दी गल सुनदा साडे कोल भी होना मालविंदर जी इधर वालिआं नूं कई जाणगे पर जे जे उन्हां ने हुण यतन जे हुण उन्हां ने यतन किया वा गल वखड़ी पाउण दा आपां पिछलियां गल्लां नूं लैके कहीए जे मान लो भी सस ते नौ की लड़ाई हो जाए तो जे उन्हां दे मिलण दा सबब आवे तो पिछलियां गल्लां लैके बह जाण फिर घर नहीं वसदे हुंदे तो जे आपां इस खिते दे विच शांति कायम करनी आ ये बहुत ज़्यादा जरूरी आ कि पंजाबी उधर आ पंजाबी इधर आ साडा जिहड़ा दिल आ ਉਹ ਅੱਜ ਵੀ ਨਨਕਾਣਾ ਸਾਹਿਬ ਆ ਅਸੀਂ ਪਾਕਿਸਤਾਨ ਨੂੰ ਕਦੀ ਮਾੜਾ ਨਹੀਂ ਕਹਿ ਸਕਦੇ ਉੱਥੇ ਸਾਡੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਸਾਡੇ ਲਈ ਉਹ ਧਰਤੀ ਪਵਿੱਤਰ ਹੀ ਆ ਪਵਿੱਤਰ ਹੀ ਰਹੂਗੀ ਠੀਕ ਆ ਲੋਕਾਂ ਦੀ ਆਪੋ ਆਪਣੀ ਰਾਏ ਆ ਪਰ ਅੱਜ ਜੇ ਪੰਜਾਬੀ ਲੋਕ ਆਪਸ ਵਿੱਚ ਮਿਲ ਜਾਣਗੇ ਬਹੁਤ ਵਧੀਆ ਗੱਲ ਆ ਸਾਡਾ ਖੂਨ ਇੱਕ ਹੀ ਆ ਅਸੀਂ ਸਾਰੇ ਇੱਕ ਹੀ ਹਾਂ ਤੋ ਜਿਹੜੀ ਮੋਦੀ ਸਰਕਾਰ ਆ ਇਹਨਾਂ ਨੂੰ ਬਿਲਕੁਲ ਸਾਹਮਣੇ ਆਣ ਕੇ ਯਤਨ ਕਰਨੇ ਚਾਹੀਦੇ ਆ ਅਖੀਰਲੀ ਗੱਲ ਮੈਂ ਕਰੂੰਗਾ ਅਕਾਲੀ ਦਲ ਦੀ ਅਕਾਲੀ ਦਲ ਕਹਿ ਰਿਹਾ ਜੀ ਅਸੀਂ ਪੰਥਕਾਂ ਸੁਖਬੀਰ ਬਾਦਲ ਜੀ ਹੁਣ ਰੋਜ਼ ਇੰਟਰਵਿਊਆਂ 'ਚ ਬਹਿੰਦੇ ਆ ਪਰ ਆਹ ਜਿਹੜੀ ਗੱਲ ਆਈ ਆ ਦਲਜੀਤ ਸਿੰਘ ਚੀਮੇ ਦਾ ਮੈਂ ਬਿਆਨ ਸੁਣ ਰਿਹਾ ਸੀ ਉਹਨੇ ਭੱਲੇ ਨੇ ਇਹ ਗੱਲ ਤਾਂ ਨਹੀਂ ਕਹੀ ਇੱਕ ਮਿੰਟ ਵੀ ਕਿ ਚਲੋ ਜੇ ਕੋਈ ਹੋ ਰਿਹਾ ਤਾਂ ਵਧੀਆ ਗੱਲ ਆ ਉਹਨੇ ਸਿੱਧੂ ਸਾਹਿਬ ਨੂੰ ਨਿੰਦਤਾ ਕਿਉਂ ਇਹਨਾਂ ਲਈ ਪਹਿਲਾਂ ਰਾਜਨੀਤਿਕ ਮੁਫਾਦ ਹੀ ਹੈਗੇ ਆ ਇਹਨਾਂ ਲਈ ਪੰਥ ਕੋਈ ਨਹੀਂ ਦਿਨੇ ਰਾਤ ਤੇ ਪੰਥ ਦੀ ਗੱਲ ਕਰਦੇ ਆ SGPC ਪ੍ਰਧਾਨ ਤੇ ਗੱਲ ਕਰ ਰਿਹਾ ਵੀ ਠੀਕ ਆ ਪਰ ਇਹ ਚੀਮਾ ਸਾਹਿਬ ਕਹਿ ਰਹੇ ਵੀ ਨਹੀਂ ਜੀ ਇਹ ਤੇ ਗੱਲ ਗਲਤ ਆ ਇਹਨਾਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਜੇ ਇਹ ਇਸ ਵੇਲੇ ਸਿੱਖਾਂ ਦੇ ਨਾਲ ਨਾ ਖੜੇ ਤਾਂ ਸਿੱਖ ਕੌਮ ਇਹਨਾਂ ਦਾ ਵਿਰੋਧ ਕਰੂਗੀ ਕਿਉਂਕਿ ਇਸ ਮੌਕੇ ਦੇ ਤੇ ਸਿੱਖਾਂ ਦਾ ਸਾਥ ਦੇਣ ਨਾ ਇਹ ਵੀ ਸਿੱਖ ਹੈਗੇ ਆ ਜੇ ਉੱਧਰ ਸਿੱਖ ਜਾਣਗੇ ਗੁਰਦੁਆਰਿਆਂ ਦੇ ਦਰਸ਼ਨ ਕਰਨਗੇ ਤੇ ਵਧੀਆ ਗੱਲ ਆ ਤੋ ਅਕਾਲੀ ਦਲ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਔਰ ਸਾਹਮਣੇ ਆਣ ਕੇ ਯਤਨ ਵੇਖੋ ਸੈਂਟਰ ਦੇ ਵਿੱਚ ਭਾਈਵਾਲ ਆ ਇਹਨਾਂ ਦੀ ਮੰਤਰੀ ਹਰਸਿਮਰਤ ਇਹ ਕਹਿਣ ਉੱਥੇ ਜਾ ਕੇ ਸੁਸ਼ਮਾ ਸਵਰਾਜ ਨੂੰ ਕਿ ਦੇਖੋ ਜੀ ਲਾਂਘਾ ਖਲਾਉਣ ਦੇ ਲਈ ਉਚੇਚੇ ਯਤਨ ਕਰੋ ਇਹ ਦੱਸਣ ਕਿੰਨੀ ਵਾਰੀ ਮਿਲੇ ਆ ਸੁਸ਼ਮਾ ਸਵਰਾਜ ਨੂੰ ਇਹ ਮਸਲੇ 'ਤੇ ਵੀ ਗੱਲ ਚੱਲ ਰਹੀ ਆ ਆਪਣੇ ਨਿੱਜੀ ਕੰਮਾਂ ਲਈ ਤਾਂ ਮਿਲਦੇ ਆ ਪੰਥ ਲਈ ਗ੍ਰੰਥ ਲਈ ਪੰਜਾਬੀਅਤ ਲਈ ਕੌਮ ਲਈ ਇਹ ਕਿੰਨੇ ਵਾਰੀ ਮਿਲੇ ਆ ਲੋਕ ਸਾਰਾ ਕੁਛ ਵੇਖਦੇ ਆ ਇਹਨਾਂ ਨੂੰ ਫੇਰ ਤੋਂ ਜਿਹੜੀ ਪੰਥਕ ਜ਼ਮੀਨ ਇਹਨਾਂ ਦੀ ਖਿਸਕੀ ਆ ਜੇ ਉਹਦੇ ਤੇ ਵਾਪਸ ਆਉਣਾ ਅਕਾਲੀ ਦਲ ਨੇ ਸਟੈਂਡ ਹੋਣਾ ਉਹਨੂੰ ਸਿੱਖਾਂ ਦੇ ਨਾਲ ਖੜਨਾ ਪਊਗਾ ਨਹੀਂ ਤੇ ਅੱਜ ਦਾ ਸਿੱਖ ਤੇ ਪੰਜਾਬੀ ਪੂਰਾ ਸੁਚੇਤ ਆ ਜੀ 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 ਕਰਨਾ ਜ਼ਰੂਰੀ ਹੈ ਹਾਂਜੀ ਥੋੜੇ ਥੋੜੇ ਸ਼ਬਦਾਂ ਵਿੱਚ ਫਿਰ ਮਾਲਵਿੰਦਰ ਜੀ ਦਾ ਰਿਐਕਸ਼ਨ ਲੈਣਾ ਅਕਾਲੀ ਦਲ ਬਾਰੇ ਮੈਂ ਗੱਲ ਕਰਨਾ ਨਹੀਂ ਸੀ ਹਾਂ ਅਕਾਲੀ ਦਲ ਦੀ ਮੈਂ ਕੋਈ ਜ਼ਿਆਦਾ ਗੱਲ ਕਰਨਾ ਨਹੀਂ ਸੀ ਚਾਹੁੰਦਾ ਲੇਕਿਨ ਇਹਨਾਂ ਨੇ ਗੱਲ ਕੀਤੀ ਆ ਤਾਂ ਮੈਂ ਉਹਦਾ ਜਵਾਬ ਇੱਕ ਜ਼ਰੂਰ ਇਹ ਆਪਣੀ ਟਿੱਪਣੀ ਦੇਣਾ ਚਾਹੁੰਦਾ ਦੇਖੋ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ ਮੈਂ ਰਿਪੀਟ ਕਰ ਰਿਹਾ ਸਾਡੇ ਸੀਐਮ ਸਾਹਿਬ ਪਾਕਿਸਤਾਨ ਗਏ ਸੀਗੇ ਦੋਨੋਂ ਦੇਸ਼ਾਂ ਦੇ ਵਿੱਚ ਦੋਨੋਂ ਪੰਜਾਬਾਂ ਦੇ ਵਿੱਚ ਜੀ ਉੱਥੋਂ ਉਹਨਾਂ ਨੂੰ ਘੋੜੇ ਦਿੱਤੇ ਗਏ ਸੀਗੇ ਸਾਡੇ ਸੀਐਮ ਸਾਹਿਬ ਨੇ ਘੋੜੇ ਲਿਆ ਕੇ ਫਲੋਰ ਅਕੈਡਮੀ 'ਚ ਰਖਵਾ ਤੇ ਪੁਲਿਸ ਅਕੈਡਮੀ 'ਚ ਸਿੱਧੂ ਸਾਹਿਬ ਗਏ ਸਿੱਧੂ ਸਾਹਿਬ ਨੂੰ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਉਹ ਖੁਸ਼ਖਬਰੀ ਲੈ ਕੇ ਆਏ ਸਾਡੇ ਵਾਸਤੇ ਠੀਕ ਹੈ ਅਤੇ ਜਿਹੜੇ ਸਾਡੇ ਫਕਰੇ ਕੌਮ ਨੇ ਜਿਹੜੇ ਸਾਡੇ ਫਕਰੇ ਕੌਮ ਦਾ ਖਿਤਾਬ ਨਹੀਂ ਫਿਰਦੇ ਨੇ ਇਹ ਪਾਕਿਸਤਾਨ ਗਏ ਆਪਣੇ ਲਈ ਦੁੰਬੇ ਲੈ ਕੇ ਆਏ ਦੁੰਬੇ ਲਿਜਾ ਕੇ ਆਪਣੇ ਫਾਰਮ ਦੇ ਵਿੱਚ ਰੱਖ ਲਏ ਠੀਕ ਹੈ ਦੱਸਣ ਪੰਥ ਵਾਸਤੇ ਇਹਨਾਂ ਨੇ ਕੀ ਕੀਤਾ ਠੀਕ ਹੈ ਮਾਲਵਿੰਦਰ ਜੀ ਸਵਾਲ ਕਾਫੀ ਹੋ ਗਏ ਆ ਜਵਾਬ ਤੁਸੀਂ ਦਿਓ ਤੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਜਿਵੇਂ
ਤਰਨ ਚੁੱਗ ਦੇ ਬਿਆਨ ਦੀ ਖਾਸ ਤੌਰ ਤੇ ਇੱਥੇ ਜਿਹੜਾ ਕਿ ਜ਼ਿਕਰ ਹੋ ਰਿਹਾ ਡਾਕਟਰ ਦਲਜੀਤ ਚੀਮਾ ਦੇ ਬਿਆਨ ਦਾ ਵੀ ਹੋ ਰਿਹਾ ਕਿ ਜੇਕਰ ਇਹੀ ਇੱਥੇ ਅੱਜ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੁੰਦੀ ਜਾਂ ਫਿਰ ਅਕਾਲੀ ਦਲ ਦਾ ਨੇਤਾ ਪਾਕਿਸਤਾਨ ਗਿਆ ਹੁੰਦਾ ਤੇ ਇਹ ਖਬਰ ਲੈ ਕੇ ਆਉਂਦਾ ਕਿ ਅੱਜ ਉਹ ਵੀ ਉਦੋਂ ਵੀ ਇਹੀ ਰਿਐਕਸ਼ਨ ਹੁੰਦਾ ਇਹਨਾਂ ਦਾ ਨਹੀਂ ਨਹੀਂ ਵੇਖੋ ਮੇਰੇ ਦਾ ਸਾਹਿਬ ਮੈਂ ਬੜੀ ਗੱਲ ਬੜੀ ਕਲੈਰਿਟੀ ਨਾਲ ਪਹਿਲੇ ਸੈਜਮੈਂਟ 'ਚ ਕਹੀ ਮੈਂ ਚੁੱਗ ਸਾਹਿਬ ਦਾ ਬਿਆਨ ਸੁਣਿਆ ਨਹੀਂ ਹਜੇ ਹਾਲਾਂਕਿ ਮੈਨੂੰ ਨਹੀਂ ਲੱਗਦਾ ਵੀ ਕੋਈ ਉਹਨਾਂ ਨੂੰ ਵੀ ਕੋਈ ਇਤਰਾਜ਼ ਹੋ ਸਕਦਾ ਬਿਲਕੁਲ ਜ਼ਿੰਮੇਵਾਰ ਚੁੱਗ ਸਾਹਿਬ ਕਹਿੰਦੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਜਨਰਲ ਬਾਜਵਾ ਨਾਲ ਜੱਫੀ ਪਾਈ ਸੀ ਉਹ ਤੋਂ ਬਚਣ ਦੇ ਲਈ ਝੂਠ ਬੋਲਿਆ ਸੀ ਮੇਰੀ ਗੱਲ ਸੁਣ ਲਓ ਚਲੋ ਮੈਂ ਮੇਰੀ ਗੱਲ ਤਾਂ ਸੁਣ ਹਾਂ ਗੁਰਦੀਪ ਸਿੰਘ ਹੁਣ ਜਿਹੜੇ ਸਿੱਖ ਚਿੰਤਕ ਮੇਰੇ ਵੀਰ ਬੈਠੇ ਜਿਹੜੀ ਉਹਨਾਂ ਨੇ ਗੱਲ ਕਹੀ ਨਾ ਇਹ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਦਾ ਪ੍ਰਣਾਮ ਹੈ ਬਡਾਲਾ ਸਾਹਿਬ ਦਾ ਉਹਨਾਂ ਨੇ ਜ਼ਿਕਰ ਕੀਤਾ ਅਸੀਂ ਰੋਜ਼ ਅਰਦਾਸ ਕਰਦੇ ਹਾਂ ਗੁਰਧਾਮਾਂ ਗੁਰਦੁਆਰਿਆਂ ਦਾ ਦਰਸ਼ਨ ਦੀਦਾਰੇ ਦੀ ਗੁਰੂ ਸਾਹਿਬ ਕਿਰਪਾ ਕਰਨ ਇਸ ਕਰਕੇ ਕ੍ਰੈਡਿਟ ਵਾਰ ਜਿਹੜਾ ਹੈ ਜਿਵੇਂ ਸੰਧੂ ਸਾਹਿਬ ਨੇ ਆਪ ਹੀ ਮੰਨ ਲਿਆ ਵੀ ਕ੍ਰੈਡਿਟ ਸਿੱਧੂ ਸਾਹਿਬ ਨੂੰ ਇਹ ਵੋਟਾਂ ਚਾਹੀਦੀਆਂ ਹੋਣਗੀਆਂ ਮੈਂ ਇਸ ਚੀਜ਼ ਨੂੰ ਕਹਿਣਾ ਨਹੀਂ ਚਾਹੁੰਦਾ ਸੀ ਇਹ ਵੋਟਾਂ ਦੀ ਰਾਜਨੀਤੀ ਨਾ ਕਰੋ ਇਹ ਆਸਥਾ ਦਾ ਵਿਸ਼ੇ ਹੈ ਅਗਰ ਗੁਰੂ ਸਾਹਿਬ ਦੀ ਦਰਸ਼ਨ ਇਹਨਾਂ ਨੇ ਕੀ ਕਰ ਭਾਰਤ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ ਔਰ ਇਹਦਾ ਸਵਾਗਤ ਵੀ ਹੈ ਔਰ ਬਿਆਨ ਵੀ ਸਰਕਾਰ ਦਾ ਪ੍ਰੋਸੀਜਰ ਹੁੰਦਾ ਹੈ ਉਹ ਪ੍ਰੋਸੀਜਰ ਦੇ ਹਿਸਾਬ ਨਾਲ ਹੀ ਇਹ ਫੈਸਲੇ ਹੋਣੇ ਆ ਇਹ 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 ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਇਹਨੂੰ ਰਾਜਨੀਤਿਕ ਮੁੱਦਾ ਨਾ ਬਣਾਓ ਤੁਸੀਂ ਵਾਰ ਵਾਰ ਪ੍ਰੈਸ ਕਾਨਫਰੰਸਾਂ ਕਰਕੇ ਵੋਟਾਂ ਲੈਣੀਆਂ ਤੇ ਲਓ ਅਕਾਲੀ ਦਲ ਦਾ ਮੈਂ ਕੋਈ ਸਪੋਕਸਮੈਨ ਨਹੀਂ ਆ ਇਸ ਕਰਕੇ ਉਸ ਤੇ ਮੈਂ ਕੋਈ ਗੱਲ ਕਰਨੀ ਨਹੀਂ ਆਸਥਾ ਦਾ ਵਿਸ਼ਾ ਹੈ ਸਾਰਿਆਂ ਦੀ ਮੰਗ ਹੈ ਸਾਰੀਆਂ ਸੰਗਤਾਂ ਦੀ ਅਰਦਾਸ ਦੀ ਮੰਗ ਹੈ ਔਰ ਇਹ ਲਾਂਘਾ ਖੁੱਲਣਾ ਚਾਹੀਦਾ ਔਰ ਉਹਦਾ ਸਭ ਤੋਂ ਵੱਧ ਸਵਾਗਤ ਅਸੀਂ ਕਰਦੇ ਹਾਂ ਸਿਆਸਤ ਦੀ ਗੱਲ ਕਰਦੇ ਨੇ ਫੈਸਲਾ ਕਾਹਦਾ ਕਰਨਾ ਹੈ ਫੈਸਲਾ ਤਾਂ ਤਾਂ ਹੋਵੇ ਜੇ ਕੋਈ ਲੜਾਈ ਬਚੀ ਹੋਵੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਆਓ ਅਸੀਂ ਲਾਂਘਾ ਕਰਨੇ ਆ ਤੁਹਾਨੂੰ ਮਿੰਟ ਇੱਕ ਦੇ ਬਚਿਆ ਜਵਾਬ ਨਹੀਂ ਆਇਆ ਤਾਂ ਠੀਕ ਹੈ ਠੀਕ ਹੈ ਹਾਂਜੀ ਵਾਲੀਆ ਸਾਹਿਬ ਮਿੰਟ ਇੱਕ ਦੇ ਬਚਿਆ ਆਪਣੀ ਜਿਹੜੀ ਕਿ ਸ਼ਾਰਟ ਗੱਲ ਰੱਖੀ ਥੋੜੇ ਸ਼ਬਦ ਮੈਂ ਰਿਐਕਸ਼ਨ ਲੈਣਾ ਚਾਹੁੰਦਾ ਹਾਂਜੀ ਹਾਂਜੀ ਮੈਂ ਸਾਡੇ ਬੀਜੇਪੀ ਦੇ ਵੀਰ ਦੀ ਗੱਲ ਦੱਸਣਾ ਚਾਹੁੰਦਾ ਦੇਖੋ ਸਿੱਧੂ ਸਾਹਿਬ ਕਾਂਗਰਸ ਤੇ ਨੇ ਮੈਂ ਤਾਂ ਆਮ ਆਦਮੀ ਪਾਰਟੀ ਤੋਂ ਹੈ ਜੀ ਪਰ ਬੀਂਗ ਏ ਸਿੱਖ ਇੱਕ ਸਿੱਖ ਹੋਣ ਦੇ ਨਾਤੇ ਮੈਂ ਸਿੱਧੂ ਸਾਹਿਬ ਦੀ ਤਾਰੀਫ ਕਿਉਂ ਕੀਤੀ ਕਿਉਂ ਕਿਉਂਕਿ ਉਹ ਸਿੱਖਾਂ ਵਾਸਤੇ ਖੁਸ਼ਖਬਰੀ ਲੈ ਕੇ ਆਏ ਮਾਲਵਿੰਦਰ ਜੀ ਤੁਸੀਂ ਕਰ ਰਹੇ ਹੋ ਪੋਲਿਟਿਕਸ ਤੁਸੀਂ ਕਹਿ ਰਹੇ ਹੋ ਮੈਂ ਤਾਂ ਸਵਾਗਤ ਕੀਤਾ ਤੁਸੀਂ ਚੀਮਾ ਸਾਹਿਬ ਦੀ ਗੱਲ ਉਲਟ ਰਹੇ ਹੋ ਮੈਂ ਚੀਮਾ ਸਾਹਿਬ ਦੀ ਗੱਲ ਕਰੂੰਗਾ ਮੈਂ ਚੀਮਾ ਸਾਹਿਬ ਦਾ ਸਪੋਕਸਮੈਨ ਨਹੀਂ ਆ ਤੁਸੀਂ ਚੁੱਕ ਦੀ ਗੱਲ ਉਲਟ ਰਹੇ ਹੋ ਤੁਸੀਂ ਚੁੱਕ ਦੀ ਗੱਲ ਉਲਟ ਰਹੇ ਹੋ ਠੀਕ ਹੈ ਸੁਣਿਆ ਕਰੋ ਤੁਸੀਂ ਹੁਣੀ ਗੱਲ ਕਰ ਰਹੇ ਹੋ ਮੈਂ ਪਹਿਲੇ ਸੈਗਮੈਂਟ 'ਚ ਕਿਹਾ ਤੁਸੀਂ ਹੁਣੀ ਕਿਹਾ ਗਏ ਆ ਤੇ ਚੰਗੀ ਗੱਲ ਹੈ ਤੁਸੀਂ ਹੁਣੀ ਕਿਹਾ ਵੋਟਾਂ ਵਾਸਤੇ ਮਾਲਵਿੰਦਰ ਜੀ ਮੁੱਦਾ ਆਸਥਾ ਨਾਲ ਜੁੜਿਆ ਹੋਇਆ ਤੇ ਆਪਾਂ ਇੱਥੇ ਇੱਕ ਸੰਜੀਦਾ ਬਹਿਸ ਵੀ ਕਰ ਲਈਏ ਦੇਖੋ ਮਾਲਵਿੰਦਰ ਜੀ ਵਾਲੀਆ ਸਾਹਿਬ ਨੂੰ ਕਹੋ ਇਹ ਲਾਂਘਾ ਖੋਲਣ ਠੀਕ ਹੈ ਵਾਲੀਆ ਸਾਹਿਬ ਮੈਂ ਸਿਰਫ ਅੱਧੇ ਮਿੰਟ ਦੀ ਗੱਲ ਕਰੂੰਗਾ ਅੱਧੇ ਮਿੰਟ ਦੀ ਮੈਂ ਗੱਲ ਕਰੂੰਗਾ ਬੀਜੇਪੀ ਕਾਂਗਰਸ ਵਾਲੇ ਆਮ ਪਾਰਟੀ ਵਾਲੇ ਇਹ ਸਾਡੇ ਜਿਹੜੇ ਉਧਰ ਦੇ ਦਰਸ਼ਨ ਦਾਰੇ ਆ ਖੁੱਲੇ ਕਰ ਦੇਣਾ ਸਿੱਖ ਤੁਹਾਨੂੰ ਸਾਰਿਆਂ ਨੂੰ ਸਪੋਰਟ ਕਰ ਦੇਣਗੇ ਦਿਲੋਂ ਠੀਕ ਹੈ ਮਾਲਵਿੰਦਰ ਜੀ ਆਖਰੀ ਸਵਾਲ ਹੈ ਕਿ ਜਿਵੇਂ ਜਿਵੇਂ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਸਰਬਸੰਮਤੀ ਨਾਲ ਪਾਸ ਕਰ ਚੁੱਕੀ ਹੈ ਕਿ ਇਹਦੇ ਲਾਂਘੇ ਖੁੱਲਣੇ ਚਾਹੁੰਦੀ ਹੈ ਕਿ ਜਿਹੜੀ ਪੰਜਾਬ ਬੀਜੇਪੀ ਠੀਕ ਹੈ ਤੁਸੀਂ ਅਕਾਲੀ ਦਲ ਦੇ ਸਪੋਕਸ ਪਰਸਨ ਨਹੀਂ ਹੋ ਕਿ ਪੰਜਾਬ ਬੀਜੇਪੀ ਕੇਂਦਰ ਸਰਕਾਰ ਦੇ ਅੱਗੇ ਕੋਈ ਮੰਗ ਰੱਖੇਗੀ ਇਸ ਨੂੰ ਲੈ ਕੇ ਕਿ ਇਹ ਮੰਗ ਮੰਨੀ ਜਾਵੇ ਲਾਂਘਾ ਖੋਲਿਆ ਜਾਵੇ ਮੈਂ ਕਹਿੰਦਾ ਵੀ ਇਹਦੀ ਜ਼ਰੂਰਤ ਨਹੀਂ ਪੈਣੀ ਭਾਰਤ ਸਰਕਾਰ ਦਾ ਨੋਟਿਸ ਹੈ ਅਗਰ ਜ਼ਰੂਰਤ ਪਊਗੀ ਤਾਂ ਰੱਖਾਂਗੇ ਵੀ ਠੀਕ ਹੈ ਲੇਕਿਨ ਮੈਨੂੰ ਲੱਗਦਾ ਇਹ ਗੱਲ ਹੁਣ ਬਣਨ ਦੇ ਕਗਾਰ ਤੇ ਆ ਰੰਦਾਵਾ ਸਾਹਿਬ ਹੁਣ ਇਹ ਬਿਲਕੁਲ ਗੱਲ ਸਿਰੇ ਚੜ੍ਹ ਠੀਕ ਹੈ ਠੀਕ ਹੈ ਠੀਕ ਹੈ ਮਾਲਵਿੰਦਰ ਜੀ ਆਸ ਕਰਦੇ ਆ ਕਿ ਲਾਂਘਾ ਖੁੱਲ ਜਾਵੇ ਤੇ ਲੋੜ ਨਾ ਪਵੇ ਕਿਸੇ ਸਿਆਸਤ ਦੀ ਜਾਂ ਕਿਸੇ ਵੀ ਠੀਕ ਹੈ ਸਿੱਧੂ ਸਾਹਿਬ ਸਮਾਂ ਨਹੀਂ ਹੈਗਾ ਮਾਫੀ ਦਿਓ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸ਼ੁਕਰੀਆ ਇਸ ਚਰਚਾ ਦੇ ਵਿੱਚ ਜੁੜਨ ਲਈ ਅਸੀਂ ਜੋ ਲਗਾਤਾਰ ਦਰਸ਼ਕਾਂ ਤੋਂ ਇਸ ਮੁੱਦੇ ਕੀ ਬਾਤ ਵਿੱਚ ਸਵਾਲ ਪੁੱਛਿਆ ਸੀ ਸਵਾਲ ਪੁੱਛ ਰਹੇ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦੇ ਨਾਲ ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿੱਚ ਸੁਧਾਰ ਆਵੇਗਾ ਇਸ ਦਾ ਜੋ ਜਵਾਬ ਸਾਨੂੰ ਦਰਸ਼ਕਾਂ ਦੇ ਵੱਲੋਂ ਮੈਸੇਜ ਦੇ ਰਾਹੀਂ ਆਇਆ ਉਹ ਇਸ ਪ੍ਰਕਾਰ ਹੈ 91% ਲੋਕਾਂ ਨੇ ਹਾਂ ਵਿੱਚ ਜਵਾਬ ਦਿੱਤਾ ਕਿ ਹਾਂ ਜਿਹੜਾ ਸੁਧਾਰ ਆਵੇ ਜਦੋਂ ਕਿ 9% ਲੋਕ ਇਸ ਦੇ ਨਾਲ ਇਤਫਾਕ ਨਹੀਂ ਰੱਖਦੇ